हेलो हेलो। हाँ जी, सत श्री अकाल बच्चों सारयां नूं। तो अज तो फिर आपां बहुत ही इंपॉर्टेंट सीरीज स्टार्ट करन जा रहे हैं। स्पेशल बच्चों अपना फोकस है इस बार सीरीज ते पंजाब जीके ते। तो फाइनली फिर मैं स्टार्ट दें बच्चों, दस्यो भी आवाज वगैरह बिल्कुल ओके है, ऑडियो वीडियो दोनों बिल्कुल ए क्लास है, टिचन है। हाँ बच्चों, पंजाब जीके पर स्टार्ट करेंगे। चानण जा घट क्यों लग रहा है, जिनिया लाइटा पहला पर सारे स्टार्ट देंगे, ठीक है ना। चलो गुड इवनिंग बच्चों, गुड इवनिंग गुरप्रीत, एंजल, जोत, सिद्धू, शिव, जसड़। हाँ जी बच्चों, मैं पहुंच चुका हूँ। दसो मेरी आवाज पहुंच रही है? मैं तो पहुंच गया। आवाज देखो मेरी आवाज पहुंच रही है बच्चों? तो आज फिर आप बहुत ही इंपॉर्टेंट सीरीज स्टार्ट करनी है, क्योंकि लगभग एक महीने से तुसी लगातार लगातार ही डिमांड कर रहे हो भी कल्ली सर जी पंजाब जीके करवा दो। बाकी जो हम अपना सिलेबस आउट हो गया भी पंजाबी लाजमी है, ग्रुप सी दिया पोस्टा वो पंजाबी वैसे लाजमी तक कद है, वो एक हिसाब ना बच्चों होया तो अपने मजाक ही है, क्योंकि वो कोई नवी चीज नहीं। जेकर मान लो तुम 100 नंबर का ज 120 नंबर का पेपर देना सी, 10-15 नंबर की पंजाबी तो आती है, 10-15 नंबर की अपनी पंजाब जीके भी आती है। तो वह तो वैसे भी तुम पढ़ना ही पढ़ना सीगा, वो ना ही अलग अपन कोर्स लॉन्च करने की लड़ है, तो ना ही अपन अलग पढ़ने की लड़ है, वो तो वैसे भी पढ़ना ही है। बस आया भी इन्होंने 50 नंबर का पेपर पहला रख लिया, कोई वही गल नहीं है, ठीक है ना। बट तुम लगातार मैसेज कर रहे हो स्पेशल पंजाब जीके सीरीज शुरू करनी है। तो फाइनली अगर बच्चा जब पंजाब जीके सीरीज आप कर रहे हैं स्टार्ट, तो मेरे हिसाब से आवाज वगैरह बिल्कुल ओके है ना। वेरी गुड वेरी गुड बच्चो। हाँ बहुत खुशी है क्लास की, बस मैंने ही बहुत खुशी है। संदीप कौर ने जिम्मे कहा ब्याह जिन्ना चाहन तो आप ब्याह जिन्ना चाहूंगे। गगनदीप सिंह, सौरभ सिंगला, सौरभ सिंगला, सर जी 5 क्लासेस लग चुकी है। हाँ बच्चों, पंजाब जी के जी सीरीज होगी, पहली गल तो सारे बच्चे ध्यान न सुन लो, ये सीरीज के मैं आए मन के नहीं पढ़ाऊंगा कि तुम मेरे ओल्ड स्टूडेंट हो या फ्रैश हो या नवे हो। मैं हर टॉपिक बेसिक लैवल तो पढ़ाऊंगा, बेसिक लैवल तो पढ़ते पढ़ते वैसे आप हाई लैवल तक ले जाएंगे। वैसे पंजाब जीके का कोई लैवल नहीं है, तुम्हें मैं रियलिटी दसदा है, पंजाब जीके का कोई लैवल नहीं। सीधा वन लाइनर क्वेश्चन होंगे, पढ़िया तो ठीक है, नहीं पर टेंपू टेढ़ा, बड़ी सिंपल जी गल है। तो कुल मिला के सारी पंजाब जीके का हूं तक मैं 8 सालों के यही निचोड़ कढ़िया है, पर 200-250 क्वेश्चन जेकर तुम सॉल्व कर लिया तो पंजाब जीके लैके पेपर च मार नहीं खाते। एवं बिना गलो आप 3 महीने के लिए पंजाब जीके दबी रखिए, रगड़ी चली गए, जो नवा क्वेश्चन निकलना समझ गए, जमा द एंड कर देंगे आप। तो सैशन बस स्टार्टिंग कोशिश करा करो भी लाइक कर दिया करो, तो शेयर कर दिया करो। जो भी बच्चा अपने चैनल पर फर्स्ट टाइम विजिट कर दे, चैनल में सबसक्राइब भी जरूर कर ले, क्योंकि अपने चैनल वैसे यूट्यूब रिकमेंड घट कर दे। साढ़े को सारा सिस्टम यूट्यूब स्टूडियो तो शो हों रहा है, क्योंकि अपने चैनल से आप कोई ऐड वगैरह लवाई नहीं, जो आप चैनल से मतलब चैनल में मोनिटाइज करता ऐड वगैरह लगवा ली, वो फिर रिकमेंडेशन बच जाती है। जी अज अपनी ऐड हो रही है वो तुम हो बस, ठीक है ना, तुम आप ही ऐड करनी है। हाँ ये पेड करने वाला कुछ नहीं है बच्चों, यही मैं दसी जाना, ये पेड करने वाला कुछ नहीं है, 1% भी नहीं है। ये सारा तुम वैसे ही पढ़ना ही पढ़ना सीगा, ये सारा तुम वैसे ही पढ़ना सीगा, 50 नंबर का वक्रा रखता। इस मेरी गल सुनो यार, उही संग लगती है कि पंजाब च रह के पंजाबी पढ़ाने वास्ते फीस लैन का उही संग लगती है। कमाल करी जाने सू पहली पता मैं इस मामले च किन्ना संगद है, तो मेरे हिसाब से आप टाइम वेस्ट ज्यादा ना करिए, क्योंकि अज जोड़ी फर्स्ट क्लास से तो आप 2-4 मिनट ला लिया, ठीक है ना। ठीक है भी अर्श, शिव, जसड़, हाँ हूँ टेंशन लैन की लड़ नहीं, पंजाब जी के चब कड़ देंगे बस, ठीक है ना। सर एनवायरमेंट इकोनमी, एनवायरमेंट के इकोनमी बच्चों वेटेज सब तो घट होंगी है P++B के एग्जाम च, इनू तुम प्रियोरिटी ना मनो। सब तो मेन 4 सैक्शन होंगे है, पंजाब जी के है, स्टैटिक जी के है, मॉडर्न हिस्टरी है, तो पॉलिटी है, करंट अफेयर तो होंगे ही होंगे है। तो यह 5 सैक्शन मेन है, जो तुम पहले ये 5 कवर कर लिये उस तो बाद बस टक दौ फटेफट, ठीक है ना। सर तुम सिखी सिम करवा रहे? हाँ बच्चों, मॉर्निंग क्लासा होंगे, वो अपने एक हिसाब न क्लासा डेमो क्लासा सीगियाँ, ठीक है ना, ये आप सारा कवर करवा देंगे। सर अज क्लास भी दसिया लाइव क्ला, हाँ ठीक है, अच्छा सुखा, ठीक है, ये सुखा फिर मन लगती उही जो बंदा अपनी पहली लाइन च बहता, जब तक मेरा आइडिया है सारे बच्चे पहचान लूंगा मैं। अडोल्फ, अडोल्फ ने नाम चेंज कर लिया मेरे हिसाब से, इन्हें आईडी का पहला नाम जो तक मेरा आइडिया परविंदर सीगा, सब जानता मैं। अमनदीप सिंह पहुंच चुके हैं। सो बच्चों मेरे हिसाब से फिर आप सीरीज फाइनली स्टार्ट कर जा रहे हैं, पहली क्लास है, तो पहला सवाल तुहाडी स्क्रीन ते वीर जी, पहला सवाल की कहिंदा है? सो पहला सवाल ही फिर कहिंदे पंजाब स्टेट की शेप की गल कर रहे हैं। सो पहले सवाल के फिर आप प्रॉपर शेप च लियाउण जा रहे हैं, जिहड़ी शेप बिगड़ी पई है ना, खा खा तुसीं घरे बैठे मोटे हो रहे हो, तुहानूं करदे आं पतला। फिर दसो फिर पंजाब की शेप कि है, वट इज़ द शेप ऑफ
ਬਲਕਾਰ ਸਿੰਘ ਉਹ ਪੰਜਾਬ ਜੀਕੇ ਦਾ ਪੇੜ ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦਾ, ਇਹ ਪੇੜ ਤੁਹਾਨੂੰ ਫੇਰ ਆਖੀ ਜਾਂਦਾ, ਤੁਸੀਂ ਹੈਗੇ ਆ ਭੋਲੇ ਭਾਲੇ ਉਹੀ ਮਤਲਬ ਵਿੱਚ ਮਗਰ ਲੱਗ ਜਾਂਦੇ ਹੋ, ਇਹਦੀ ਗੱਲ ਬਾਅਦ ਚ ਕਰਾਂਗੇ ਆਪਾਂ। ਇੱਧਰ ਹੁਣ ਤੁਸੀਂ ਕਹਿਣਾ ਧਿਆਨ ਦਿਓ ਮਾੜਾ ਜਿਹਾ, ਠੀਕ ਹੈ ਨਾ। ਕਹਿੰਦੇ ਵਾਟ ਇਜ਼ ਦਾ ਸ਼ੇਪ, ਮੇਰੇ ਹਿਸਾਬ ਨਾਲ ਸਵਾਲ ਬਹੁਤ ਸਿੰਪਲ ਹੈ, ਬਟ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਕਹਿਤਾ ਸੀ ਆ, ਜਿਹੜੇ ਬੱਚੇ ਪੜ੍ਹੇ ਲਿਖੇ ਆ, ਜ਼ਿਆਦਾ ਸਿਆਣੇ ਆ, ਜ਼ਿਆਦਾ ਪੰਜਾਬ ਜੀ ਕੇ ਪੜ੍ਹੇ ਬੈਠੇ ਆ, ਉਹ ਐਂ ਨਾ ਮੰਨਿਓ ਵੀ ਇਹਦੇ ਵਿੱਚ ਆਪਣੇ ਕੰਮ ਦਾ ਕੁਛ ਨਹੀਂ, ਸਭ ਕੁਛ ਸਿੱਖਣ ਨੂੰ ਮਿਲੂਗਾ, ਪੇਸ਼ੈਂਸ ਬਣਾ ਕੇ ਰੱਖਿਓ, ਸਾਰੀ ਗੇਮ ਪੇਸ਼ੈਂਸ ਦੀ ਹੈ। ਸੋ ਮੇਰੇ ਹਿਸਾਬ ਨਾਲ ਪਤਾ ਲੱਗ ਗਿਆ ਬੱਚੋ, ਮੋਟਾ ਮੋਟਾ ਆਪਾਂ ਦੇਖੀਏ ਆਪਣਾ ਪੰਜਾਬ ਇਸ ਸ਼ੇਪ 'ਚ ਹੁੰਦਾ। ਸੋ ਕੁੱਲ ਮਿਲਾ ਕੇ ਇਹਨੂੰ ਆਪਾਂ ਸਮਾਰ ਕੇ ਆਈ ਦੇਣਾ ਹੋਵੇ ਤਾਂ ਇਹ ਬਣ ਗਈ ਆਪਣੀ ਟ੍ਰੈਂਗੂਲਰ ਸ਼ੇਪ। ਸੋ ਪੰਜਾਬ ਦੀ ਬੱਚੋ ਆਪਣੀ ਕਿਹੜੀ ਸ਼ੇਪ ਹੈ ਤਾਂ ਆਪਾਂ ਟਿਕ ਲਾਵਾਂਗੇ ਟ੍ਰੈਂਗੂਲਰ, ਆਪਾਂ ਕੀ ਟਿਕ ਲਾਵਾਂਗੇ ਟ੍ਰੈਂਗੂਲਰ। ਵੈਸੇ ਜੇ ਆਪਾਂ ਨੂੰ ਇੱਥੇ ਇੰਡੀਆ ਵੀ ਪੁੱਛ ਲੈਂਦੇ, ਹੋਰ ਦੇਖੋ ਸਵਾਦ ਵਾਲੀ ਗੱਲ, ਜੇਕਰ ਆਪਾਂ ਨੂੰ ਇੰਡੀਆ ਵੀ ਪੁੱਛ ਲੈਂਦੇ ਤਾਂ ਵੀ ਆਪਾਂ ਕੀ ਟਿਕ ਲਾਵਾਂਗੇ ਟ੍ਰੈਂਗੂਲਰ। ਓਏ ਮੁਲਕ ਦਾ ਮਤਲਬ ਪੰਜਾਬ ਹੀ ਹੈ, ਮਾੜੀ ਮੋਟੀ ਗੱਲ ਹੈ, ਪੰਜਾਬ ਨੇ ਚਿਬ ਕੱਢ ਰੱਖੇ ਹੈ। ਸੋ ਕੁੱਲ ਮਿਲਾ ਕੇ ਜੀ ਆਪਾਂ ਯਾਦ ਰੱਖਣੀ ਹੈ। ਜੇ ਮੰਨ ਲਓ ਸਵਾਲ ਆ ਗਿਆ, ਮੰਨ ਲਓ ਆਪਣਾ ਪੰਜਾਬ ਹੈ, ਮੰਨ ਲਓ ਆ ਆਪਣੇ ਪੰਜਾਬ ਦੀ ਸ਼ੇਪ ਹੈ ਟ੍ਰੈਂਗੂਲਰ, ਬਹੁਤ ਧਿਆਨ ਨਾਲ ਸੁਣਨਾ ਹੈ। ਜੇਕਰ ਮੰਨ ਲਓ ਤੁਹਾਨੂੰ ਸਵਾਲ ਇਹ ਆ ਗਿਆ ਵੀ ਪੰਜਾਬ ਦੇ ਟੌਪ ਤੇ, ਟ੍ਰੈਂਗਲ ਦੇ ਟੌਪ ਤੇ ਕਿਹੜਾ ਜ਼ਿਲ੍ਹਾ ਆਉਂਦਾ ਹੈ, ਲੈਫਟ ਕਾਰਨਰ ਤੇ ਕਿਹੜਾ ਜ਼ਿਲ੍ਹਾ ਆਉਂਦਾ ਹੈ ਤੇ ਰਾਈਟ ਕਾਰਨਰ ਤੇ ਕਿਹੜਾ ਜ਼ਿਲ੍ਹਾ ਆਉਂਦਾ ਹੈ, ਦੱਸੋ ਫਿਰ ਕੀ ਟਿਕ ਲਾਉਂਗੇ। ਕਾਰਨਰ, ਕਾਰਨਰ ਹੋਮ ਅਫੇਅਰਸ ਤੁਹਾਡੇ ਕਰਕੇ ਜੌਬ ਲੱਗ ਗਈ, ਵੈਰੀ ਗੁੱਡ ਸੌਰਵ ਸਿੰਗਲਾ, ਵੈਰੀ ਗੁੱਡ। ਬਸ ਸਾਰੇ ਪੰਜਾਬ 'ਚ ਆਪਾਂ ਇਹੀ ਚੀਜ਼ ਕਰਨੀ ਹੈ, ਆਪਾਂ ਵਾਕਈ ਜੌਬ ਲਵਾਉਣੀ ਹੈ, ਆਪਣਾ ਮੇਨ ਮਕਸਦ ਹੀ ਇਸ ਚੈਨਲ ਨੂੰ ਬਣਾਉਣ ਦਾ ਇਹ ਹੈ ਵੀ ਐਜੂਕੇਸ਼ਨ ਨੂੰ ਆਪਾਂ ਇੰਨਾ ਨੋਮੀਨਲ ਪ੍ਰਾਈਸ ਤੇ ਕਰਾਂਗੇ, ਇੰਨਾ ਨੋਮੀਨਲ ਪ੍ਰਾਈਸ ਤੇ ਕਰਾਂਗੇ, ਹਰ ਇੱਕ ਬੱਚਾ ਆਪਣਾ ਕੋਰਸ ਅਫੋਰਡ ਕਰ ਸਕੇ ਤੇ ਹਰ ਇੱਕ ਬੱਚਾ ਜੌਬ ਵੀ ਲਊਗਾ। ਪਠਾਨਕੋਟ, ਵੈਰੀ ਗੁੱਡ ਮੋਹਿਤ ਕਿੰਨਰਾ। ਜੇ ਪੁੱਛਿਆ ਟ੍ਰੈਂਗਲ ਦੇ ਟੌਪ ਤੇ ਕਿਹੜਾ ਜ਼ਿਲ੍ਹਾ ਹੈ ਤਾਂ ਆਪਾਂ ਟਿਕ ਲਾਵਾਂਗੇ ਪਠਾਨਕੋਟ, ਵੈਰੀ ਗੁੱਡ। ਇਹ ਸਾਰੇ ਨਵੇਂ ਕਿਸਮ ਦੇ ਸਵਾਲ ਹੈ, ਤੁਹਾਨੂੰ ਪਤਾ ਹੀ ਹੈ ਨਵੇਂ ਕਿਸਮ ਸਵਾਲ ਆਪਣੀ ਸੀਰੀਜ਼ ਦੇ ਵਿੱਚ ਵੀ ਪੁੱਛੇ ਜਾਂਦੇ ਹੈ। ਮੇਰੇ ਯਾਦ ਹੈ 6-7 ਸਾਲ ਪਹਿਲਾਂ ਦੀ ਗੱਲ ਹੈ, ਇੱਕ ਵਾਰੀ ਸਵਾਲ ਆ ਗਿਆ ਸੀ ਪ੍ਰੀਮੀਅਰ ਆਫ ਪੰਜਾਬ, ਬੱਚਾ ਪਾਰਟੀ ਪੇਪਰ ਚੋਲ ਜਗੀ ਆ, ਪ੍ਰੀਮੀਅਰ ਕਿਹੜਾ ਹੁੰਦਾ ਹੋਵੇ, ਵੀ ਸੀਐਮ ਤਾਂ ਪੜਿਆ ਸੀ, ਉਹ ਇਕੱਲਾ ਆਪੇ ਹੀ ਪੜਿਆ ਹੋਇਆ ਸੀਗਾ। ਸੋ ਆਹ ਵੀ ਯਾਦ ਰੱਖ ਲਿਓ ਵੀ ਟੌਪ ਦੇ ਕਿਹੜਾ ਹੁੰਦਾ ਬੱਚੋ, ਪਠਾਨਕੋਟ, ਤੇ ਲੈਫਟ ਕਾਰਨਰ ਤੇ ਕਿਹੜਾ, ਵੈਰੀ ਗੁੱਡ ਗੁਰਪ੍ਰੀਤ ਕੌਰ। ਲੈਫਟ ਕਾਰਨਰ ਤੇ ਬੱਚੋ ਹੈਗਾ ਫਾਜ਼ਿਲਕਾ, ਲੈਫਟ ਕਾਰਨਰ ਤੇ ਆਪਣਾ ਹੈਗਾ ਫਾਜ਼ਿਲਕਾ ਟ੍ਰੈਂਗਲ, ਤੇ ਆਪਣੇ ਰਾਈਟ ਕਾਰਨਰ ਤੇ ਬੱਚੋ ਪਟਿਆਲਾ, ਰਾਈਟ ਕਾਰਨਰ ਤੇ ਕਿਹੜਾ, ਪਟਿਆਲਾ। ਸੋ ਇਹ ਪੰਜਾਬ ਦਾ ਬੇਸਿਕ ਜਿਹਾ ਸਵਾਲ ਹੈ, ਮੈਂ ਤੁਹਾਨੂੰ ਫੇਰ ਆਖੀ ਜਾਂਦਾ 8-10 ਕਲਾਸਾਂ ਦੇ ਵਿੱਚ ਪੰਜਾਬ ਜੀਕੇ ਦਾ ਪਰਫੈਕਟ ਮਾਸਟਰ ਬਣਾ ਦੂੰਗਾ, ਬਸ ਨਾਲ ਚੱਲਦੇ ਜਾਇਓ, ਠੀਕ ਹੈ ਨਾ। ਨਹੀਂ ਬੱਚੋ ਮੁਹਾਲੀ ਨਹੀਂ ਆਪਾਂ ਟਿਕ ਲਾਵਾਂਗੇ, ਮੁਹਾਲੀ ਥੋੜ੍ਹਾ ਉੱਪਰ ਰਹਿ ਗਿਆ, ਆਪਾਂ ਜਸਟ ਕਾਰਨਰ ਦੇਖ ਦੇਣਾ, ਕਾਰਨਰ ਆਪਾਂ ਹਮੇਸ਼ਾ ਕਾਰਨਰ ਦੇਖਦੇ ਹੁੰਦੇ ਹਾਂ, ਠੀਕ ਹੈ ਨਾ। ਹਾਂ ਸਿਰਫ ਜਫ, ਹਾਂ ਵੈਰੀ ਗੁੱਡ ਅਡੋਲਫ, ਮੈਨੂੰ ਪਤਾ ਤੁਹਾਡਾ ਨਾਮ, ਵੈਸੇ ਪਰਵਿੰਦਰ ਦੇ ਨਾਮ ਚੇਂਜ ਕਰ ਲਿਆ। ਸਰ ਕਿੰਨੇ ਬੱਚੇ ਹੋ ਗਏ ਅੱਜ, ਕਾਹਦੇ ਕਿੰਨੇ ਬੱਚੇ ਹੋ ਗਏ, ਅੱਛਾ ਇੱਥੇ ਆਫ ਲੈ ਆਪਣੇ, ਆਪਾਂ ਹੁਣ ਚੈੱਕ ਕਰ ਲੈਂਦੇ ਹਾਂ ਕਿੰਨੇ ਹੋ ਗਏ। ਇਹ 150 ਬੱਚਾ ਹੋ ਗਿਆ ਤੇ ਲਾਈਕ 106 ਹੈ, ਸੰਗ ਮੰਨੋ। ਸੋ ਤੂੰ ਫੀਸ ਤਾਂ ਤੁਸੀਂ ਫੀਸਾਂ ਭਰ ਦੋਗੇ, ਜੇ ਤੁਹਾਨੂੰ 500 ਦਾ ਕਹਿਤਾ 600 ਦਾ ਕਹਿਤਾ, ਤੂੰ ਲਾਈਕ ਵਾਲਾ ਬਟਨ ਤੁਹਾਨੂੰ ਨੱਪਿਆ ਨਹੀਂ ਜਾਂਦਾ, ਚਲੋ ਐਵੇਂ ਬਲੱਡ ਵਧਾਉਣੇ ਬਿਨਾਂ ਗੱਲੋਂ ਧਿਆਨ ਦਿਓ। ਸੋ ਸ਼ੇਪ ਕਿਹੜੀ ਹੈ ਬੱਚੋ ਪੰਜਾਬ ਦੀ, ਆਪਾਂ ਸਮਝ ਗਏ ਹੋਊਗਾ ਟ੍ਰੈਂਗੂਲਰ ਹੈ। ਸੋ ਇਹ ਟੌਪ ਕਾਰਨਰ ਵੀ ਆਪਾਂ, ਲੈਫਟ ਵੀ ਆਪਾਂ ਯਾਦ ਕਰ ਲਿਓ, ਠੀਕ ਹੈ ਨਾ। ਚਲੋ ਵੀ ਅਗਲਾ ਪੁਆਇੰਟ, ਕਹਿੰਦੇ ਆਪਣੇ ਪੰਜਾਬ ਦਾ, ਕਹਿੰਦੇ ਵਟ ਇਜ਼ ਦਾ ਮੀਨਿੰਗ ਆਫ ਪੈਂਟਾਪੋਟਾਮੀਆ। ਪਹਿਲੀ ਗੱਲ ਤਾਂ ਆਪਣੇ ਪੰਜਾਬ ਦੇ ਨਾਮ ਬਹੁਤ ਜ਼ਿਆਦਾ ਸੀ, ਆਪਣਾ ਪੰਜਾਬ ਦੇ ਸਾਰੇ ਨਾਮ ਆਪਾਂ ਦੇਖਾਂਗੇ, ਕਿਤੇ ਨਾ ਸਵਾਲ ਕਰਾਂਗੇ। ਬ੍ਰਹਮਬ੍ਰਤ ਹੋ ਗਿਆ, ਸਪਤ ਸਿੰਧੂ ਹੋ ਗਿਆ, ਪੰਚ ਨਦ ਹੈ, ਪੈਂਟਾਪੋਟਾਮੀਆ। ਇਹ ਕਹਿੰਦੇ ਪੈਂਟਾਪੋਟਾਮੀਆ, ਪਹਿਲੀ ਗੱਲ ਤਾਂ ਪੈਂਟਾਪੋਟਾਮੀਆ ਨਾਮ ਆਪਾਂ ਨੂੰ ਦਿੱਤਾ ਕਿਹਨੇ ਸੀ ਬੱਚੋ, ਗ੍ਰੀਕਸ ਲੋਕਾਂ ਨੇ, ਗ੍ਰੀਕ ਨੇਮ ਹੈ ਪੈਂਟਾਪੋਟਾਮੀਆ। ਪੈਂਟਾ ਵੈਸੇ ਨੂੰ ਪਤਾ ਲੱਗ ਹੀ ਗਿਆ ਯਾਰ, ਜਿਹੜੇ ਬੱਚੇ ਨੂੰ ਮੈਂ ਕਹਿੰਦਾ ਪੰਜਾਬ ਜੀ ਕੇ ਨਹੀਂ ਆਉਂਦੀ, ਗ੍ਰੀਕ ਭਾਸ਼ਾ ਵੈਸੀ ਬਹੁਤ ਜ਼ਿਆਦਾ ਆਉਂਦੀ ਹੈ, ਉਸ ਨੂੰ ਪਤਾ ਆਪਣੇ ਨੇ ਗ੍ਰੀਕ ਜ਼ਿਆਦਾ ਸਿੱਖੀ ਬੈਠੇ ਹੈ, ਪੜ੍ਹਦੇ ਹੁੰਦੇ ਆਪਾਂ ਉਹ ਕੀ ਹੁੰਦਾ ਉਹ ਓਕਟਾ, ਓਕਟਾ ਪੈਂਟਾ ਹੈਕਸਾ, ਇਹ ਹੁੰਦਾ ਤਾਂ ਹੈਗਾ ਆਪਣਾ। ਹੈਕਸਾ ਦਾ ਮਤਲਬ ਕੀ ਹੁੰਦਾ, 6 ਹੁੰਦਾ, ਟੈਟਰਾ ਦਾ ਮਤਲਬ ਕੀ ਹੁੰਦਾ, 4, ਤੇ ਪੈਂਟਾ ਦਾ ਮਤਲਬ ਕੀ ਹੁੰਦਾ, 5, ਫਿਰ ਓਕਟਾ ਗਾਹ ਮਤਲਬ 7-8 ਹੋਊਗਾ। ਨਹੀਂ ਹੈਕਸਾ ਆਪਣਾ 6 ਹੈ, ਓਕਟਾ ਫਿਰ ਆਪਣਾ ਲੱਗਦੀ ਆਪਣਾ 8 ਹੈ, ਓਕਟਾ ਆਪਣਾ 8 ਹੈ, ਹੈਪਟਾ ਹੁੰਦਾ ਆਪਣਾ 7। ਸੋ ਪੈਂਟਾਪੋਟਾਮੀਆ ਕੀ ਹੈ ਫਿਰ, ਲੈਂਡ ਆਫ 5 ਰਿਵਰਸ, ਲੈਂਡ ਆਫ 5 ਰਿਵਰਸ, ਬਹੁਤ ਸਿੰਪਲ ਸਵਾਲ ਹੈ। ਵੈਸੇ ਆ ਪੈਂਟਾ ਤੋਂ ਯਾਦ ਆ ਗਿਆ, ਇਹ ਵੈਸੇ ਗ੍ਰੀਕ ਭਾਸ਼ਾ ਦੇ ਵਰਡ ਹੁੰਦੇ ਹੈ। ਪੈਂਟਾ ਤੋਂ ਇੱਕ ਮੇਰੇ ਦੋਸਤ ਵਾਲਾ ਕਿੱਸਾ ਯਾਦ ਆ ਗਿਆ, ਬੜਾ ਪਿਆਰਾ ਸੀ ਮੇਰਾ ਦੋਸਤ, ਹੈਗਾ ਵੈਸੇ ਦੋਸਤ ਮੇਰੇ ਹੁਣ ਵੀ ਹੈਗੇ ਸਾਰੇ, ਉਹਦੇ ਨਾਲ ਬੜੀ ਭੈੜੀ ਹੋ ਗਈ ਸੀ ਪੈਂਟੇ ਪਿੱਛੇ, ਮੈਂ ਸੁਣਾਈ ਦੇਣਾ ਵੈਸੇ, ਆਫਲਾਈਨ ਚਲੋ ਆਪਾਂ ਕਰੀ ਲੈਣੇ ਹੁੰਦੇ ਆ, ਆਨਲਾਈਨ ਚ ਸੁਣਾਈ ਦੇਣਾ ਕਦੀ ਸਟੋਰੀ। ਅਸੀਂ ਉਦੋਂ 10ਵੀਂ ਕਰਕੇ ਆਏ ਸੀਗੇ ਤੇ ਕੁੱਲ ਮਿਲਾ ਕੇ ਤੇ ਬਠਿੰਡੇ ਆਪਾਂ ਟਿਊਸ਼ਨ ਤੋਂ ਪੁੱਛਣ ਆ ਗਏ ਵੀ ਯਾਰ ਨੋਨ ਮੈਡੀਕਲ ਕਰ ਲੈਣੀ ਹੈ ਤੇ ਇੱਥੇ ਟਿਊਸ਼ਨ ਪੁੱਛਦੇ ਹਾਂ ਫਿਜ਼ਿਕਸ ਕੈਮਿਸਟਰੀ ਤੇ ਮੈਥ ਦੀ। ਅਸੀਂ ਇੱਥੇ ਆਪਣੇ ਅਜੀਤ ਰੋਡ ਤੇ ਸਾਰਾ ਫਿਜ਼ਿਕਸ ਦਾ ਅਰੁਣ ਸਰ ਹੈ,
ਉਹਨਾਂ ਕੋਲ ਅਸੀਂ ਪਤਾ ਕਰਨ ਭਾਈ ਆ ਗਏ। ਹੁਣ ਦਸਵੀਂ ਚ ਆਪਾਂ ਨੂੰ ਕਿੰਨੀ ਕੁ ਅਕਲ ਹੁੰਦੀ ਹੈ, ਹੁੰਦੇ ਵੈਸੇ ਆਪਾਂ ਜੱਬਣੀ ਹੈ, ਆ ਪੈਂਟਾਂ ਤੋਂ ਯਾਦ ਆ ਗਿਆ ਪੈਂਟਾਂ ਤੋਂ। ਤੇ ਕੁੱਲ ਮਿਲਾ ਕੇ ਅਸੀਂ ਇਕੁਆਇਰੀ ਲੈਣ ਆ ਗਏ ਵੀ ਅਸੀਂ ਐਡਮਿਸ਼ਨ ਲੈਣੀ ਹੈ ਨੋਨ ਮੈਡੀਕਲ ਤੇ 11ਵੀਂ ਕਰਨੀ ਹੈ, ਤੇ ਕੁੱਲ ਮਿਲਾ ਕੇ ਉਹ ਆਪਦੇ ਹੱਥ ਨਾਂ ਲਿਖਾ ਜੋ ਤੇ ਕਹਿੰਦੇ ਤੁਸੀਂ ਮੇਰਾ ਨੰਬਰ ਨੋਟ ਕਰ ਲਓ ਆਪਦੀ, ਕਹਿੰਦੇ ਨੰਬਰ ਤੇ ਸੀਟ ਬੁੱਕ ਕਰਵਾ ਲਿਓ। ਜਦੋਂ ਭਾਈ ਉੱਥੇ ਫਿਜ਼ਿਕਸ ਵਾਲੇ ਸਰ ਨੇ ਨੰਬਰ ਬੋਲਿਆ ਆਪਦਾ, ਉਹਨੇ ਵਰਤ ਲਈ ਗ੍ਰੀਕ ਭਾਸ਼ਾ। ਹੁਣ ਅਸੀਂ ਆਏ ਸੀ ਪਿੰਡੋਂ, ਸਾਨੂੰ ਗ੍ਰੀਕ ਭਾਸ਼ਾ ਦਾ ਕੀ ਪਤਾ। ਉਹ ਕਹਿੰਦਾ ਵੀ 9 5 8 6 2 6 ਤੇ ਮੈਂ ਨਾਲ ਨੂੰ ਕਹਤਾ, ਮੈਂ ਕਿਹਾ ਤੂੰ ਲਿਖ ਲੈ ਨੰਬਰ। ਮੈਨੂੰ ਪਤਾ ਮੈਂ ਨਹੀਂ ਉਸ ਬੌਂਦਰ ਦਾ, ਵੈਸੇ ਮੈਂ ਵੀ ਗਿਆ ਸੀਗਾ ਪਰ ਮੈਂ ਫਿਰ ਵੀ ਆਈਡੀਆ ਲਾ ਲਿਆ। ਮੈਂ ਕਿਹਾ ਪੈਂਟਾ ਮੰਨ ਲਾ ਦੀ, ਮੈਂ ਕਿਹਾ 5 8 8 ਆਉਂਦਾ। ਉਹ ਮੇਰੇ ਨਾਲ ਆ ਵਿਚਾਰਾ ਜਮੀ ਲੋਲਾ ਸੀ, ਉਹਨੇ ਫਿਰ ਪੁੱਛ ਲਿਆ, ਉਹ ਕਹਿੰਦੇ ਨੰਬਰ ਕਿੰਨਾ ਜੀ? ਕਹਿੰਦਾ ਉਹ ਕਹਿੰਦਾ 9 5 8 6 2 6 ਬੜਾ ਚੱਕਰ ਪੈ ਗਿਆ। ਉਹਨੇ ਫਿਰ ਉਹਨੇ ਤੀਜੀ ਵਾਰ ਸੰਗਦੇ ਨੇ ਫਿਰ ਕਿਹਾ, ਉਹ ਝਾਕੇ ਯਾਰ ਵੀ ਅੱਖਰ ਤਾਂ 4 5 ਹੀ ਹੋਏ ਆ, ਵੀ ਪੈਂਟਾ 8 ਨੂੰ ਹੁਣ ਮੈਂ ਕੀ ਪਾਵਾਂ? ਉਹਨੇ 2 ਕਾਠੇ ਪਾਲੇ ਵੀ 88 ਵਾਲਾ ਕਹਿਣੇ ਹੁੰਦੇ ਆ। ਤੇ ਕੁੱਲ ਮਿਲਾ ਕੇ ਅਸੀਂ ਗੱਡੀ 'ਚ ਬੈਠ ਕੇ ਨਾ ਕਮਲੇ ਨੰਬਰ ਦੁਬਾਰੇ ਪੁੱਛਿਆ ਨਾ ਦੁਬਾਰੇ ਰਿਪੀਟ ਕਰਨ ਨੂੰ ਕਿਹਾ, ਗੱਡੀ 'ਚ ਬੈਠ ਕੇ ਤੁਰ ਗਏ। ਤੇ ਉਹ ਮਗਰ ਬੈਠਾ ਪੂਰਾ ਖੌਜੀ ਆਵੇ, ਮਗਰਲੀ ਸੀਟ 'ਤੇ ਬੈਠਾ, ਹੱਥ 'ਚ ਫੋਨ ਚੱਲੀ ਜਾਂਦਾ, ਬੜਾ ਚੱਕਰ ਪਿਆ ਵੀ ਯਾਰ ਨੰਬਰ ਦੇ ਪਤਾ ਨਹੀਂ ਕਿਹੋ ਜਿਹਾ ਨੰਬਰ ਲਿਖਾਇਆ। ਮੈਂ ਪੁੱਛੀ ਲਿਆ, ਮੈਂ ਕਿਹਾ ਤੂੰ ਕਿਵੇਂ ਆਏ ਬੈਠਾ? ਕਹਿੰਦਾ ਯਾਰ ਪਤਾ ਨਹੀਂ, ਕਹਿੰਦਾ ਫਿਜ਼ਿਕਸ ਵਾਲੇ ਨੇ ਕਿਹੋ ਜਿਹਾ ਨੰਬਰ ਲਿਖਾਇਆ। ਮੈਂ ਕਿਹਾ ਕਿਉਂ? ਕਹਿੰਦਾ ਅੱਖਰ ਤਾਂ 5 6 ਹੋਏ ਆ। ਮਤਲਬ ਉਹਨੂੰ ਪਤਾ ਨਹੀਂ ਸੀ ਵੀ ਪੈਂਟਾ 8 ਨੂੰ ਆਪਾਂ ਪੈਂਟਾ 8 ਮਤਲਬ ਕੀ ਹੈ ਵੀ 8 5 ਹੀ ਪਾਉਣਾ। ਉਹਨੂੰ ਵਿਚਾਰੇ ਨੂੰ ਕਿੱਥੇ ਪਤਾ ਸੀ? ਸੋ ਆਪਣੇ ਮਾਸਟਰ ਵੀ ਥੋੜ੍ਹੇ ਜ਼ਿਆਦਾ ਫਾਰਵਰਡ ਹੋ ਜਾਂਦੇ ਆ। ਉਹਨੂੰ ਐਂ ਨਹੀਂ ਵੀ ਨਵੇਂ ਨਵੇਂ ਆਏ ਆ ਵੀ ਨੰਬਰ ਮੈਂ ਸਿਹਰਾ ਕੀ ਆ ਬੰਦਿਆਂ ਨੂੰ ਦੱਸਦਾ। ਸੋ ਇੱਥੇ ਪੈਂਟਾ ਪਟਾਮੀ ਹੈ ਇਹ ਭਾਸ਼ਾ ਵੈਸੇ ਆਪਾਂ ਵਰਤਦੀ ਹੁੰਦੇ ਹਾਂ, ਸਮਝੀ ਮੇਰੀ ਗੱਲ? ਪੈਂਟਾ ਹੈਕਸਾ ਟੈਟਰਾ ਓਕਟਾ ਇਹ ਸਾਰੇ ਪੁਆਇੰਟ ਆਪਾਂ ਯਾਦ ਰੱਖਿਓ। ਤੇ ਬਾਕੀ ਆਪਾਂ ਸਪਤ ਸਿੰਧੂ ਕਹਿ ਦਿੰਦੇ ਹਾਂ, ਜਿਹੜਾ ਆਪਣਾ ਵੈਦਿਕ ਕਾਲ ਹੈ ਉੱਥੇ ਆਪਾਂ ਕਿਹਾ ਸਪਤ ਸਿੰਧੂ। ਵੈਦਿਕ ਕਾਲ ਦੇ ਵਿੱਚ ਬੱਚੋ ਆਪਾਂ ਕੀ ਕਿਹਾ? ਸਪਤ ਸਿੰਧੂ ਕਿਹਾ। ਸਪਤ ਸਿੰਧੂ ਮਤਲਬ ਕੀ ਹੁੰਦਾ? ਸੱਤ ਨਦੀਆਂ। ਇਹ ਸੱਤ ਨਦੀਆਂ ਫਿਰ ਆਪਣੀਆਂ ਕਿਹੜੀਆਂ ਹੁੰਦੀਆਂ? ਇੱਕ ਤਾਂ ਹੁੰਦੀ ਹੈ ਆਪਣੀ ਇੰਡਸ ਰਿਵਰ, ਇੱਕ ਹੁੰਦੀ ਹੈ ਸਰਸਵਤੀ, ਇੱਕ ਹੁੰਦੀ ਹੈ ਇੰਡਸ, ਇੱਕ ਹੁੰਦੀ ਹੈ ਸਰਸਵਤੀ, ਤੇ ਇੱਕ ਬੱਚੋ ਆਪਣੀਆਂ ਹੁੰਦੀਆਂ 5 ਟ੍ਰਿਬਿਊਟਰੀਜ਼। ਟ੍ਰਿਬਿਊਟਰੀਜ਼ ਦਾ ਮਤਲਬ ਕੀ ਹੁੰਦਾ? ਸਹਾਇਕ ਨਦੀਆਂ। ਸਹਾਇਕ ਨਦੀਆਂ ਕਿਹਦੀਆਂ? ਇੰਡਸ ਦੀਆਂ। ਜਿਹੜੀਆਂ ਕਿਹੜੀਆਂ ਨੇ? ਜੇਹਲਮ ਹੈ, ਚਨਾਬ ਹੈ, ਰਾਵੀ ਹੈ, ਬਿਆਸ ਹੈ, ਇਹ ਸਤਲੁਜ ਹੈ। ਜੇਹਲਮ ਹੈ, ਚਨਾਬ ਹੈ, ਰਾਵੀ, ਬਿਆਸ, ਸਤਲੁਜ। ਜੇਹਲਮ, ਚਨਾਬ, ਰਾਵੀ, ਬਿਆਸ, ਸਤਲੁਜ। ਜੇਹਲਮ, ਚਨਾਬ, ਰਾਵੀ, ਬਿਆਸ, ਸਤਲੁਜ। ਜੇਹਲਮ, ਚਨਾਬ, ਰਾਵੀ, ਬਿਆਸ, ਸਤਲੁਜ। ਇਹ ਆਪਣਾ ਹੋ ਗਿਆ ਪੰਜਾਬ ਦਾ ਸਪਤ ਸਿੰਧੂ। ਤੇ ਪੈਂਟਾਪਟਾਮੀਆ ਲੈਂਡ ਆਫ 5 ਰਿਵਰਸ ਹੈ। ਜੇ ਕਿਤੇ ਮੰਨ ਲਓ ਪੇਪਰ ਸਵਾਲ ਫਿਰ ਇਹ ਆ ਗਿਆ ਵੀ ਪੰਜਾਬ ਦੇ ਵਿੱਚ ਟੋਟਲ ਅੱਜ ਕਿੰਨੀਆਂ ਰਿਵਰਾਂ ਨੇ? ਅੱਜ ਆਪਾਂ ਟਿੱਕ ਲਾਵਾਂਗੇ 3। ਵੈਸੇ ਤਾਂ ਕਿਸੇ ਬੱਚੇ ਨੇ 2.5 ਕਿਹਾ ਸੀ, 2.5 ਵੀ ਸਹੀ ਹੈ, 3 ਹੈ। 3 ਮਤਲਬ ਕਿਹੜੀਆਂ? ਜੇਹਲਮ ਤੇ ਚਨਾਬ ਨੂੰ ਛੱਡ ਕੇ ਰਾਵੀ, ਬਿਆਸ ਤੇ ਸਤਲੁਜ। ਸੋ ਅੱਜ ਆਪਾਂ ਜਿਹੜਾ ਪੰਜਾਬ ਦਾ ਮੀਨਿੰਗ ਹੈ ਵੀ ਲੈਂਡ ਆਫ 5 ਰਿਵਰਸ, ਇਹ ਤਾਂ ਲੈਂਡ ਆਫ 2.5 ਰਿਵਰਸ ਹੈ। ਹੁਣ ਤਾਂ ਪੰਜਾਬ ਦਾ ਨਾਂ ਫਿਰ ਢਾਬ ਹੋਣਾ ਚਾਹੀਦਾ। ਸੋ ਰਾਵੀ, ਬਿਆਸ ਤੇ ਸਤਲੁਜ ਅੱਜ ਆਪਣੇ ਪੰਜਾਬ ਵਿੱਚ ਦੇ 3 ਦਰਿਆ ਭਾਈ। ਉਹ 3 ਦਰਿਆ ਕਿਹੜੇ ਹੈ? ਵੈਸੇ ਰਾਵੀ ਵੀ ਪਰਲੇ ਪਾਸੇ ਦੀ ਬਾਰ ਬਾਰ ਹੀ ਹੋ ਜਾਂਦਾ, ਸਾਰੇ ਆਪਾਂ ਦੇਖਾਂਗੇ। ਬਿਆਸ, ਸਤਲੁਜ। ਸੋ ਜੇਹਲਮ, ਚਨਾਬ, ਜਮੀ ਪਾਕਿਸਤਾਨ ਚਲੇ ਗਏ, ਠੀਕ ਹੈ ਨਾ। ਹਾਂ, ਵੈਰੀ ਗੁੱਡ। ਮੁਕਲ, ਮੁਕਲ ਨੇ ਮਤਲਬ 2.5 ਪਾਉਣ ਦੀ ਕੋਸ਼ਿਸ਼ ਕਰੀ ਹੈ, ਵੈਰੀ ਗੁੱਡ। ਗੁਰਪ੍ਰੀਤ ਕਰਮ, ਹਾਂ ਨਹੀਂ, ਆਪਾਂ ਮੇਜਰ ਰਿਵਰਾਂ ਦੇਖ ਦਿੰਦੇ ਹਾਂ। ਅਮਨਦੀਪ ਸਿਆ, ਮੇਜਰ ਰਿਵਰਾਂ ਹੈ, ਮੇਜਰ ਐਂ ਤਾਂ ਨਦੀਆਂ ਆਪਣੇ ਪਿੰਡ ਵਿੱਚ ਦੀ ਕੋਈ ਨਾ ਕੋਈ ਨਹਿਰ ਟੱਪਦੀ ਹੋਊਗੀ, ਸਮਝ ਗਏ? ਚਲੋ ਵੀ, ਕਹਿੰਦੇ ਵਿੱਚ ਅਮੰਗ ਦਾ ਫੋਲੋਇੰਗ ਇਜ਼ ਨਾਟ ਐਨ, ਕਹਿੰਦੇ ਇਹਦੇ ਵਿੱਚੋਂ ਪੰਜਾਬ ਦੀ ਕਿਹੜੀ ਡਿਵੀਜ਼ਨ ਨਹੀਂ ਹੈਗੀ? ਪਹਿਲੀ ਗੱਲ ਤਾਂ ਪੰਜਾਬ ਨੂੰ ਚਲਾਉਣ ਦੇ ਲਈ ਜਸਟ ਇਹ ਆਪਾਂ ਡਿਵੀਜ਼ਨਾਂ ਪੰਜਾਬ ਦੀਆਂ ਕਿਉਂ ਕਰਦੇ ਹੁੰਦੇ ਹਾਂ? ਵੀ ਆਪਣਾ ਪ੍ਰਸ਼ਾਸਨ ਸਹੀ ਤਰੀਕੇ ਨਾਲ ਚੱਲ ਸਕੇ। ਸੋ ਅੱਜ ਮੌਜੂਦਾ ਬੱਚੋ ਆਪਣੇ ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨਾਂ ਨੇ? ਤਾਂ ਆਪਾਂ ਟਿੱਕ ਲਾਵਾਂਗੇ 5 ਡਿਵੀਜ਼ਨਾਂ। ਅੱਜ ਮੌਜੂਦਾ ਆਪਣੇ ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨ ਹੈ? ਆਪਾਂ ਟਿੱਕ ਲਾਵਾਂਗੇ 5। ਕਿੰਨੀਆਂ ਡਿਵੀਜ਼ਨਾਂ ਬੱਚੋ? 5। ਵੈਰੀ ਗੁੱਡ, ਫੈਨ ਸਾਹਿਬ ਦਾ ਜਵਾਬ ਤਾਂ ਪਹੁੰਚ ਗਿਆ। ਅੱਛਾ, ਬੀ ਪਹੁੰਚਿਆ, ਲਿਖਿਆ ਰੁਪਿੰਦਰ ਸਾਹਿਬ ਦਾ, ਫੈਨ ਨਾਲ ਮੈਨੂੰ ਵੀ ਡੋਬੋ, ਮਾਰ ਕੇ ਮੇਰੀ ਬੇਇੱਜ਼ਤੀ ਵੀ ਕਰਾਓ ਨਾਲ। ਡੀ ਕਿੱਥੇ ਹੈ? ਬੀ ਬੀ ਡੀ ਆਊਗਾ ਬਠਿੰਡਾ। ਉਹ ਬਠਿੰਡੇ ਦੀ ਉਹੀ ਚੜ੍ਹਾਈ ਵਾਲੀ ਹੈ, ਬਠਿੰਡੇ ਨੂੰ ਡਿਵੀਜ਼ਨ ਬਣਾਉਣ ਦੀ ਕੀ ਲੋੜ ਆ ਯਾਰ? ਆਪਾਂ ਉਹੀ ਆਪਣੀ ਫਸਟ ਡਿਵੀਜ਼ਨ ਆ ਬਠਿੰਡੇ ਦੀ, ਬਠਿੰਡਾ ਨਹੀਂ ਡਿਵੀਜ਼ਨ, ਡਿਵੀਜ਼ਨ ਬਣਦਾ। ਸੋ ਇਹ 5 ਡਿਵੀਜ਼ਨਾਂ ਕਿਹੜੀਆਂ ਨੇ? ਫਰੀਦਕੋਟ ਹੈ, ਫਿਰੋਜ਼ਪੁਰ ਹੈ, ਜਲੰਧਰ ਹੈ ਤੇ ਪਟਿਆਲਾ ਤੇ ਰੋਪੜ ਹੈ। ਇਹ ਅੱਜ ਆਪਣੇ ਪੰਜਾਬ ਦੀਆਂ 5 ਡਿਵੀਜ਼ਨਾਂ ਨੇ। ਫਰੀਦਕੋਟ ਹੈ, ਫਿਰੋਜ਼ਪੁਰ ਹੈ, ਜਲੰਧਰ ਹੈ, ਪਟਿਆਲਾ ਤੇ ਰੋਪੜ ਹੈ। ਜੇ ਮੰਨ ਲਓ ਪੇਪਰ ਸਵਾਲ ਆ ਗਿਆ, ਵੈਸੇ ਪੰਜਾਬ 'ਚ ਜ਼ਿਲ੍ਹੇ ਕਿੰਨੇ ਹੈ? ਜ਼ਿਲ੍ਹੇ ਆਪਾਂ ਟਿੱਕ ਲਾਵਾਂਗੇ 23 ਹੈ। ਜ਼ਿਲ੍ਹੇ ਵਿੱਚੋਂ ਆਪਾਂ ਟਿੱਕ ਲਾਵਾਂਗੇ ਪੰਜਾਬ 'ਚ ਕਿੰਨੇ ਹੈ? 23। ਤਹਿਸੀਲਾਂ ਕਿੰਨੀਆਂ? ਇਹ ਸਾਰੇ ਸਵਾਲ ਜਮਾਂ ਫਰੈਸ਼ ਹੈ। ਜੇ ਤਹਿਸੀਲਾਂ ਤੁਹਾਨੂੰ ਅੱਜ ਦੀਆਂ ਮੈਂ ਲਿਖਾਈਆਂ ਨਾ, ਮੈਂ ਕਹਿਣਾ ਤੁਹਾਨੂੰ ਇੰਨੀਆਂ ਕਿਸਮ ਲਿਖਾਈਆਂ ਨਹੀਂ ਹੋਣੀਆਂ, ਪਹਿਲੀ ਵਾਰ ਲਿਖਾਉਣ ਜਾ ਰਹੇ ਹਾਂ। ਤਹਿਸੀਲਾਂ ਵਿੱਚੋਂ 97 ਹੈ। ਜੇ ਪੁੱਛਿਆ ਸਭ ਤਹਿਸੀਲਾਂ ਕਿੰਨੀਆਂ ਪੰਜਾਬ 'ਚ ਅੱਜ, ਪੰਜਾਬ ਦੇ ਵਿੱਚ ਸਭ ਤਹਿਸੀਲਾਂ ਕਿੰਨੀਆਂ ਨੇ? 81 ਹੈ।
ਅੱਜ ਪੰਜਾਬ ਚ ਬਲਾਕ ਕਿੰਨੇ ਆ? ਬਲਾਕ ਅੱਜ ਪੰਜਾਬ ਦੇ ਵਿੱਚ ਬਲਾਕ ਆਪਣਾ 150 ਹੈ, 150। ਜੇ ਪੁੱਛਿਆ ਪੰਜਾਬ ਦੇ ਵਿੱਚ ਅਰਬਨ ਲੋਕਲ ਬਾਡੀਜ਼ ਕਿੰਨੀਆਂ, ਅਰਬਨ ਲੋਕਲ ਬਾਡੀਜ਼ ਪੰਜਾਬ ਦੇ ਵਿੱਚ ਕਿੰਨੀਆਂ, ਆਪਾਂ ਟਿਕ ਲਾਵਾਂਗੇ 167 ਹੈ, 167 ਹੈ। 167 ਕਿਵੇਂ ਹੁੰਦੀਆਂ? 154 ਹੁੰਦੀਆਂ ਮਿਊਨਿਸਪਲ ਕਮੇਟੀਜ਼, 154 ਮਿਊਨਿਸਪਲ ਕਮੇਟੀਜ਼ ਹੈ ਤੇ 13 ਆਪਣੀਆਂ ਮਿਊਨਿਸਪਲ ਕਾਰਪੋਰੇਸ਼ਨਸ ਹੈ, ਮਿਊਨਿਸਪਲ ਕਾਰਪੋਰੇਸ਼ਨਸ। ਸੋ ਇਹ ਪਹਿਲਾਂ ਪੰਜਾਬ ਦਾ ਬਰੀਫ ਜਿਹਾ ਕੰਮ ਯਾਦ ਰੱਖਿਓ, ਮੈਂ ਰਿਪੀਟ ਕਰ ਦਿੰਦਾ, ਕਾਪੀ ਪੈਨ ਲੈ ਕੇ ਬੈਠਣਾ, 10 ਦਿਨਾਂ ਬਾਅਦ ਸਾਰੀ ਪੰਜਾਬ ਜੀ ਕੇ ਮੁੱਠੀ ਚ ਹੋਊਗੀ। ਮੈਂ ਸ਼ਰਤ ਲੈ ਕੇ ਨਾ, ਪੰਜਾਬ ਦੀਆਂ ਅੱਜ 5 ਡਿਵੀਜ਼ਨ ਹੈ, 23 ਜ਼ਿਲ੍ਹੇ ਹੈ, ਤਹਿਸੀਲਾਂ 97 ਹੈ, ਸਬ ਤਹਿਸੀਲਾਂ 81 ਹੈ, ਬਲਾਕ 150 ਹੈ ਤੇ ਅਰਬਨ ਲੋਕਲ ਬਾਡੀ 167 ਹੈ। ਇਹਦੇ ਵਿੱਚ 154 ਮਿਊਨਿਸਪਲ ਕਮੇਟੀ ਹੈ ਤੇ 13 ਮਿਊਨਿਸਪਲ ਕਾਰਪੋਰੇਸ਼ਨ ਹੈ। ਇਹ ਮੋਟਾ ਮੋਟਾ ਆਪਾਂ ਸਮਝ ਗਏ, ਜਿਹੜੀਆਂ ਪੰਜਾਬ ਦੀਆਂ 5 ਡਿਵੀਜ਼ਨ ਹੈ ਉਹ ਲਿਖੀਆਂ ਪਈਆਂ। ਫਰੀਦਕੋਟ ਹੈ, ਫਿਰੋਜ਼ਪੁਰ ਹੈ, ਜਲੰਧਰ ਹੈ, ਪਟਿਆਲਾ, ਰੋਪੜ ਹੈ। ਤੁਹਾਨੂੰ ਇੱਕ ਪੁਆਇੰਟ ਹੋਰ ਦੱਸ ਦਿੰਦਾ, ਲੁਧਿਆਣਾ ਪਹਿਲਾਂ ਡਿਵੀਜ਼ਨ ਹੁੰਦੀ ਸੀ, ਲੁਧਿਆਣਾ ਪਹਿਲਾਂ ਡਿਵੀਜ਼ਨ ਹੁੰਦੀ ਸੀ, ਇਹਨੂੰ ਖਤਮ ਕਰ ਦਿੱਤਾ ਗਿਆ ਤੇ ਨਵੀਂ ਡਿਵੀਜ਼ਨ ਸਭ ਤੋਂ ਲੇਟੈਸਟ ਆਪਣੀ ਕਿਹੜੀ ਬਣੀ ਹੋਈ ਹੈ? ਰੋਪੜ। ਰੋਪੜ ਆਪਣੀ ਸਭ ਤੋਂ ਲੇਟੈਸਟ ਡਿਵੀਜ਼ਨ ਹੈ, ਇਹ ਬਣੀ ਆ 2010 ਦੇ ਵਿੱਚ। ਰੋਪੜ ਆਪਣੀ ਸਭ ਤੋਂ ਲੇਟੈਸਟ ਡਿਵੀਜ਼ਨ ਹੈ, ਬਣੀ ਆ 2010 ਦੇ ਵਿੱਚ। ਹੁਣ ਇੱਕ ਨਵਾਂ ਪੁਆਇੰਟ ਆ ਗਿਆ, ਬਹੁਤ ਧਿਆਨ ਨਾਲ ਸੁਣਨਾ। ਮੰਨ ਲਓ ਪੇਪਰ ਸਵਾਲ ਆ ਗਿਆ ਵੀ ਸਭ ਤੋਂ ਜ਼ਿਆਦਾ ਜ਼ਿਲ੍ਹੇ ਕਿਹੜੀ ਡਿਵੀਜ਼ਨ ਦੇ ਵਿੱਚ ਹੈ, ਦੇਖਦੇ ਹਾਂ ਫਿਰ ਕਿਹੜਾ ਭੜਕਾਉਂਦਾ। ਅਮਨਦੀਪ ਸਿੰਘ ਸ਼ੇਅਰ ਕਰੋ, ਹਾਂ ਵੈਰੀ ਗੁੱਡ ਬੱਚੋ, ਸ਼ੇਅਰ ਕਰਨ ਵਾਲਾ ਕੰਮ ਬਸ ਸਟਾਰਟ ਕਰ ਦਿਓ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਣੇ ਇਹ ਲਾਈਵ ਸੈਸ਼ਨ ਬਾਰੇ 2-4 ਦਿਨਾਂ 'ਚ ਸਾਰੇ ਪੰਜਾਬ 'ਚ ਬੱਚੇ ਨੂੰ ਪਤਾ ਲੱਗ ਜਾ ਕਰੂਗਾ, ਬਟ ਕੋਸ਼ਿਸ਼ ਕਰਨੀ ਹੈ ਹਰ ਇੱਕ ਬੱਚੇ ਨੇ ਆਪੋ ਆਪਣੇ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਟੈਲੀਗ੍ਰਾਮ ਹੋ ਗਿਆ, ਵਟਸਐਪ ਹੋ ਗਿਆ, ਇੰਸਟਾਗ੍ਰਾਮ ਹੋ ਗਿਆ, ਹੁਣ ਤਾਂ ਸਨੈਪਚੈਟ ਵੀ ਯੂਜ਼ ਕਰਨ ਲੱਗ ਗਏ, ਮੈਂ ਵੀ ਕਰਨ ਲੱਗ ਗਿਆ, ਮਾੜੀ ਮੋਟੀ ਗੱਲ ਹੈ, ਤਾਂ ਕੁੱਲ ਮਿਲਾ ਕੇ ਸਾਰੇ ਥਾਵਾਂ 'ਤੇ ਸ਼ੇਅਰ ਕਰਦਿਆ ਕਰੋ, ਠੀਕ ਹੈ ਨਾ। ਹੁਣ ਮਾੜਾ ਪੜ੍ਹਾਈ ਵੱਲ ਧਿਆਨ ਦਿਓ। ਜੇ ਪੁੱਛਿਆ ਸਭ ਤੋਂ ਵੱਡੀ ਡਿਵੀਜ਼ਨ ਕਿਹੜੀ ਹੈ ਤਾਂ ਆਪਾਂ ਟਿੱਕ ਲਾਵਾਂਗੇ ਜਲੰਧਰ ਹੈ। ਸਭ ਤੋਂ ਵੱਡੀ ਕਿਹੜੀ ਹੈ ਤਾਂ ਆਪਾਂ ਟਿੱਕ ਲਾਵਾਂਗੇ ਜਲੰਧਰ ਹੈ। ਸਭ ਤੋਂ ਛੋਟੀ ਕਿਹੜੀ ਹੈ ਤਾਂ ਆਪਾਂ ਟਿੱਕ ਲਾਵਾਂਗੇ ਰੋਪੜ ਹੈ। ਸੋ ਸਭ ਤੋਂ ਵੱਡੀ ਡਿਵੀਜ਼ਨ ਤੇ ਸਭ ਤੋਂ ਛੋਟੀ ਡਿਵੀਜ਼ਨ, ਇਹ ਪੁਆਇੰਟ ਆਪਾਂ ਜ਼ਰੂਰ ਯਾਦ ਰੱਖਣਾ ਹੈ, ਠੀਕ ਹੈ ਨਾ। ਮੈਂ ਫਿਰ ਰਿਪੀਟ ਕਰ ਦਿੰਦਾ, ਉਹ ਜਿੰਨਾ ਆਪਾਂ ਰਿਪੀਟ ਕਰਦੇ ਆ, ਪੰਜਾਬ ਜੀਕੇ 'ਚ ਕੋਈ ਤੰਤ ਨਹੀਂ, ਕੋਈ ਲੈਵਲ ਨਹੀਂ, ਮੈਂ ਤੁਹਾਨੂੰ ਪਹਿਲਾਂ ਆਖੀ ਜਾਂਦਾ, ਪੜ੍ਹਿਆ ਹੋਣਾ ਚਾਹੀਦਾ, ਪੇਪਰ 'ਚ ਆਰਾਮ ਨਾਲ ਟਿੱਕ ਲਾ ਦੋਗੇ। ਡਿਵੀਜ਼ਨਾਂ 5 ਹੈ, ਜ਼ਿਲ੍ਹੇ 23 ਹੈ, ਤਹਿਸੀਲਾਂ 97 ਹੈ, ਸਬ ਤਹਿਸੀਲਾਂ 81 ਹੈ, ਬਲਾਕ 150 ਹੈ, ਅਰਬਨ ਲੋਕਲ ਬਾਡੀ 167 ਹੈ। ਦੱਸੋ, ਬੜਾ ਸਿੰਪਲ ਕੰਮ ਹੈ। ਫਿਰ ਆਪਣੇ ਡਿਵੀਜ਼ਨਾਂ 5 ਕਿਹੜੀਆਂ? ਫਰੀਦਕੋਟ, ਫਿਰੋਜ਼ਪੁਰ, ਜਲੰਧਰ, ਪਟਿਆਲਾ ਅਤੇ ਰੋਪੜ। ਲੁਧਿਆਣਾ ਪਹਿਲਾਂ ਹੁੰਦੀ ਸੀ, ਸਭ ਤੋਂ ਜ਼ਿਆਦਾ ਜ਼ਿਲ੍ਹੇ ਵੀ ਜਲੰਧਰ ਦੇ ਵਿੱਚ ਹੀ ਹੈ। ਜਲੰਧਰ ਦੇ ਵਿੱਚ ਆਪਣੇ 7 ਜ਼ਿਲ੍ਹੇ ਹੈ, ਜਲੰਧਰ ਦੇ ਵਿੱਚ 7 ਜ਼ਿਲ੍ਹੇ ਹੈ। ਆਪਣਾ 23ਵਾਂ ਨਵਾਂ ਜ਼ਿਲ੍ਹਾ ਕਿਹੜਾ? ਮਲੇਰਕੋਟਲਾ। ਆਪਣਾ ਨਵਾਂ ਜ਼ਿਲ੍ਹਾ ਕਿਹੜਾ ਬੱਚੋ? ਮਲੇਰਕੋਟਲਾ। ਤਾਂ ਪੇਪਰ ਵਾਲਾ ਪੁੱਛ ਸਕਦਾ ਨਵੇਂ ਜ਼ਿਲ੍ਹੇ ਦਾ, ਜਿਹੜਾ ਆਪਣਾ ਨਵਾਂ ਜ਼ਿਲ੍ਹਾ ਮਲੇਰਕੋਟਲਾ ਹੈ ਇਹ ਕਿਹੜੀ ਡਿਵੀਜ਼ਨ ਦਾ ਪਾਰਟ ਹੈ? ਕਿਤੇ ਇੱਥੇ ਵੀ ਜਲੰਧਰ ਨਾ ਵੜਕਾ ਦਿਓ, ਕਿਤੇ ਜਲ ਦੇ ਅੰਦਰ ਹੋ ਜਾਓ ਘਰੇ ਆ ਕੇ, ਤਾਂ ਆਪਾਂ ਟਿੱਕ ਲਾਵਾਂਗੇ ਕਿੱਥੇ ਆ, ਕਿੱਥੇ ਆ, ਕਿੱਥੇ ਆ ਬਈ? ਹੁਣ ਪਟਿਆਲਾ, ਮਲੇਰਕੋਟਲਾ ਆਪਣੀ ਬੱਚੋ ਪਟਿਆਲਾ ਡਿਵੀਜ਼ਨ ਦੇ ਵਿੱਚ ਹੈ। ਮਲੇਰਕੋਟਲਾ ਆਪਣੀ ਪਟਿਆਲਾ ਡਿਵੀਜ਼ਨ ਦੇ ਵਿੱਚ ਹੈ। ਹਾਂ, ਟੱਬਰ ਏ ਹਿੰਦ, ਇਹ ਤਾਂ ਬਠਿੰਡੇ ਦਾ ਨਾਮ ਹੈ, ਵਿਕਰਮਗੜ੍ਹ ਉਦੋਂ ਹੀ ਪੁਰਾਣਾ ਨਾਮ ਬਠਿੰਡੇ ਦਾ। ਕਿਆ ਬਾਤ ਕਰਦੇ ਹੋ ਯਾਰ, ਗਿੰਨੀ ਚੀਮਾ, ਵੈਰੀ ਗੁੱਡ ਬੱਚੋ। ਹਾਂ, ਸੰਗਰੂਰ ਵਿੱਚੋਂ ਬਣਿਆ ਮਲੇਰਕੋਟਲਾ, ਸੰਗਰੂਰ ਵਿੱਚੋਂ ਬਣਿਆ। ਬੀਮਾ ਆਪਣਾ ਬਰਨਾਲਾ, ਫਿਰ ਆਪਣਾ ਫਾਜ਼ਿਲਕਾ, ਫਿਰ ਪਠਾਨ, ਸਾਰੇ ਪੜ੍ਹਾਂਗੇ ਆਪਾਂ, ਘਬਰਾਇਓ ਨਾ, ਠੀਕ ਹੈ ਨਾ। ਮੈਂ ਤੁਹਾਨੂੰ ਦੱਸਿਆ 250-300 ਸਵਾਲ ਹੈ, ਸਾਰੀ ਕਰਵਾ ਦੂੰਗਾ, ਬੇਫਿਕਰ ਹੋ ਜਾਓ। ਚਲੋ, ਕਹਿੰਦੇ ਕਿੰਨੀਆਂ ਸਟੇਟਾਂ ਲੱਗਦੀਆਂ ਪੰਜਾਬ ਦੇ ਨਾਲ? ਕਹਿੰਦੇ ਪੰਜਾਬ ਦੇ ਨਾਲ ਕਿੰਨੀਆਂ ਸਟੇਟਾਂ ਲੱਗਦੀਆਂ? ਹਾਂ, ਸੰਗਰੂਰ ਤੋਂ ਅੱਡ ਹੋਇਆ ਬੱਚੋ, ਸੰਗਰੂਰ ਤੋਂ ਅੱਡ ਹੋਇਆ। ਆਪਣਾ ਚਿਹਰਾ ਹੀ ਨਹੀਂ ਪਹਿਚਾਨ, ਅੱਛਾ ਕੋਈ ਚੱਕਰ ਵਾਲੀ ਗੱਲ ਨਹੀਂ। ਬੂਪੀ ਡੌਨ, ਡੌਨ ਸਾਹਿਬ ਜਵਾਬ ਦੇਣਗੇ, ਡੌਨ ਸਾਹਿਬ ਕਲਾਸ 'ਚ ਪਹੁੰਚ ਚੁੱਕੇ ਹੈ, ਡੌਨ ਸਾਹਿਬ ਜਵਾਬ ਦਿੱਤਾ ਜਾਵੇ। ਤੁਸੀਂ ਤਾਂ ਬਾਹਲੇ ਪਿੱਛੇ ਫਿਰਦੇ ਹੋ ਯਾਰ। ਚੰਦਨ ਮਿੱਤਲ ਦਾ ਜਮਾ ਸਹੀ ਹੈ, ਮੋਹਿਤ ਕਿੰਦਰਾ, ਚੰਦਨ ਮਿੱਤਲ, ਸਤਿੰਦਰ, ਸਤਿੰਦਰ ਨੇ 6 ਟਿੱਕ ਲਾਤਾ। ਵਾਹ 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 ਵਾਹ, ਸਵਾਦ ਹੀ ਲਿਆਤਾ, 6 ਕਿੱਧਰ ਆ ਗਿਆ? ਇੱਥੇ ਆਪਾਂ ਨੂੰ ਸਟੇਟਾਂ ਪੁੱਛੀਆਂ, ਸਟੇਟਾਂ ਆਪਣੀਆਂ ਲੱਗਦੀਆਂ 3, ਆਪਣੇ ਪੰਜਾਬ ਦੇ ਨਾਲ 3 ਸਟੇਟਾਂ ਲੱਗਦੀਆਂ, ਹਰਿਆਣਾ, ਹਿਮਾਚਲ, ਹਰਿਆਣਾ, ਹਿਮਾਚਲ ਐਂਡ ਰਾਜਸਥਾਨ। ਪੰਜਾਬ ਦੀਆਂ ਬੱਚੋ 3 ਸਟੇਟਾਂ ਲੱਗਦੀਆਂ। ਜੇ ਇੱਥੇ ਸਲੈਸ਼ ਪਾ ਕੇ ਆਪਾਂ ਨੂੰ ਲਿਖ ਦਿੰਦੇ ਯੂਨੀਅਨ ਟੈਰੀਟਰੀਜ਼, ਤਾਂ 2 ਯਾਦ ਰੱਖਿਓ, 2 ਲੱਗਦੀਆਂ ਯੂਨੀਅਨ ਟੈਰੀਟਰੀਜ਼। ਉਹ ਆਪਣੀਆਂ ਕਿਹੜੀਆਂ ਨੇ? ਚੰਡੀਗੜ੍ਹ। ਲੈ, ਜੇ ਦੋਨੇ ਜੋੜ ਕੇ ਵੀ 6 ਨਹੀਂ ਬਣਦਾ, ਦੋਨੇ ਜੋੜ ਕੇ ਵੀ 5 ਬਣਦਾ, ਚੰਡੀਗੜ੍ਹ ਪਲੱਸ ਜੰਮੂ ਐਂਡ ਕਸ਼ਮੀਰ।
ਸੋ ਕੁੱਲ ਮਿਲਾ ਕੇ ਇਹ ਪੰਜਾਬ ਦੇ ਗਵਾਂਢ ਭਾਈ ਯਾਦ ਰੱਖਣੀ ਹੈ, ਇਹ ਪੰਜਾਬ ਦਾ ਗਵਾਂਢ ਹੈ ਜਿਹੜਾ ਸਾਰੀ ਆਹਦਾ ਸਾਰੀ ਪੰਜਾਬ 'ਚ ਨਿਕਲਿਆ, ਅੱਜ ਦਾ ਮੌਜੂਦਾ ਗਵਾਂਢ ਨਿਕਲੀ ਪੰਜਾਬ 'ਚੋਂ ਹੈ। ਉਹ ਸਮਝ ਗਏ ਮੇਰੀ ਗੱਲ? ਵੈਰੀ ਗੁੱਡ। ਸਾਰੇ ਪੇਪਰ ਵਾਲਾ ਇਕੱਠਾ ਵੀ ਪੁੱਛ ਸਕਦਾ ਵੀ ਸਟੇਟ ਤੇ ਯੂਟੀਆਂ ਕਿੰਨੀਆਂ ਲੱਗਦੀਆਂ, ਫਿਰ ਆਪਾਂ ਟਿਕ 5 ਲਾਵਾਂਗੇ, ਕੱਲੀਆਂ ਸਟੇਟਾਂ ਆਪਾਂ ਟਿਕ 3 ਲਾਵਾਂਗੇ, ਕੱਲੀਆਂ ਯੂਟੀਆਂ ਆਪਾਂ ਟਿਕ 2 ਲਾਵਾਂਗੇ। ਸਮਝ ਗਏ? ਫਿਰ ਇੱਕ ਪੰਜਾਬ ਦਾ ਜੇ ਨਾਲ ਸਲੈਸ਼ ਪਾ ਕੇ ਆਪਾਂ ਇੰਟਰਨੈਸ਼ਨਲ ਬਾਰਡਰ ਵੀ ਲਿਖ ਦਈਏ। ਲੈ ਨਵੇਂ ਕਿਸਮ ਦਾ ਸਵਾਲ ਬਣਾਉਣੀ ਹੈ, ਆਪਾਂ ਸਤਿੰਦਰ ਨੂੰ ਵੀ ਕਾਫੀ ਨਾਰਾਜ਼ ਕਰਨਾ ਹੈ, ਫਿਰ ਆਪਾਂ ਟਿਕ 6 ਲਾ ਦਾਂਗੇ ਵੀ ਭਾਈ 3 ਸਟੇਟਾਂ 2 ਯੂਟੀਆਂ 1 ਇੰਟਰਨੈਸ਼ਨਲ ਬਾਰਡਰ। ਕਿਆ ਬਾਤ ਹੈ, ਇਹ ਆਪਣਾ ਇਹਦੇ ਸਾਨੂੰ 6 ਹੋ ਜਾਊਗਾ ਤੇ ਇੰਟਰਨੈਸ਼ਨਲ ਬਾਰਡਰ ਫਿਰ ਆਪਣਾ ਭਾਈ ਕਿਹਦੇ ਨਾਲ ਲੱਗਦਾ ਹੈ? ਪਾਕਿਸਤਾਨ ਨਾਲ। ਕਿਹਦੇ ਨਾਲ ਲੱਗਦਾ ਹੈ? ਪਾਕਿਸਤਾਨ ਨਾਲ ਆਪਣਾ ਕਿੰਨਾ ਬਾਰਡਰ ਹੈ? ਆਪਾਂ ਟਿਕ ਲਾਵਾਂਗੇ 553 ਕਿਲੋਮੀਟਰ, ਆਪਾਂ ਟਿਕ ਲਾਵਾਂਗੇ 553 ਕਿਲੋਮੀਟਰ। ਜੇ ਪੁੱਛਿਆ ਪਾਕਿਸਤਾਨ ਦੇ ਨਾਲ ਆਪਣੇ ਪੰਜਾਬ ਦੇ ਟੋਟਲ ਕਿੰਨੇ ਡਿਵੀਜ਼ਨ, ਆਪਣੇ ਕਿੰਨੇ ਜ਼ਿਲ੍ਹੇ, ਡਿਵੀਜ਼ਨ ਆਪਾਂ ਕਰਾਉਣਾ, ਕਿੰਨੇ ਜ਼ਿਲ੍ਹੇ ਲੱਗਦੇ ਹੈ? ਤਾਂ ਆਪਾਂ ਟਿਕ 6 ਲਾਵਾਂਗੇ। ਕਿਆ ਬਾਤ ਹੈ, 6! ਮੈਂ ਕਹਿੰਦਾ ਛੱਕਾ ਤਾਂ ਬਾਹਲੇ ਥਾਂ 'ਤੇ ਆਉਂਦਾ ਹੀ ਹੈ, ਜਿਵੇਂ ਕੱਲ੍ਹ ਸ਼ੁਭਮਨ ਗਿੱਲ ਨੇ 3 ਛੱਕੇ ਲਾ ਕੇ ਦੂਰਾ ਸੈਂਚਰੀ ਪੂਰੀ ਕਰੀ ਹੈ, ਸੋ ਆਪਾਂ ਵੀ ਜੀ ਕੇ ਪੜ ਪੜ ਦੂਰੇ ਹੋ ਜਾਣਾ। ਸੋ ਕੁੱਲ ਮਿਲਾ ਕੇ ਪਾਕਿਸਤਾਨ ਦੇ ਨਾਲ ਆਪਣੇ ਭਾਈ ਲੱਗਦੇ ਆ 6 ਜ਼ਿਲ੍ਹੇ, ਪਾਕਿਸਤਾਨ ਦੇ ਨਾਲ ਆਪਣੇ ਕਿੰਨੇ ਲੱਗਦੇ ਆ? 6 ਜ਼ਿਲ੍ਹੇ। ਇਹ 6 ਜ਼ਿਲ੍ਹੇ ਆਪਣੇ ਪਾਕਿਸਤਾਨ ਨਾਲ ਕਿਹੜੇ ਲੱਗਦੇ ਆ? ਸਾਰਾ ਤਾਂ ਲੱਗਦਾ ਇੱਧਰਲਾ ਮਾਝਾ ਆਪਣਾ, ਸਾਰਾ ਕੁਛ ਦਿਖਾਊਂਗਾ, ਬੇਫਿਕਰ ਹੋ ਜਾਓ। ਕਿਉਂਕਿ ਆਮ ਤੌਰ 'ਤੇ ਬਹੁਤ ਬੱਚਿਆਂ ਨੂੰ ਸ਼ੌਂਕ ਹੁੰਦਾ ਮੈਪ ਦੇਖਣ ਦਾ, ਕਿਉਂਕਿ ਸਮਾਰਟ ਬੋਰਡ ਦੇ ਵਿੱਚ ਅੱਜ ਕੱਲ੍ਹ ਪੜ੍ਹਾਉਣਾ ਮੈਂ ਕਹਿੰਦਾ ਇੰਨਾ ਸੌਖਾ, ਸਮਾਰਟ ਬੋਰਡ 'ਤੇ ਲਾਉਣਾ ਸਾਰਾ ਕੁਛ, ਉਹ ਖੜ ਕੇ ਬਸ ਪੜ੍ਹਨੇ ਆ ਸਾਰਾ ਕੁਛ, ਸਭ ਟੀਚਰ ਹੀ ਹੈ। ਬਟ ਤੁਹਾਨੂੰ ਜਾ ਤਾਂ ਕਰਨਾ ਹੀ ਪੈਣਾ, ਪੇਪਰ ਤੁਹਾਨੂੰ ਨਾਲ ਸਮਾਰਟ ਬੋਰਡ ਲਿਜਾਣ ਨਹੀਂ ਦਿੰਦੇ, ਨਾ ਇਹ ਤੁਹਾਨੂੰ ਮੈਪ ਨਾਲ ਲਿਜਾਣ ਦੇਣ, ਸਮਝ ਗਏ, ਨਹੀਂ ਮੈਨੂੰ ਨਾਲ ਲਿਜਾਣ ਦੇਣ, ਤੁਹਾਨੂੰ ਜਾ ਤਾਂ ਕਰਨਾ ਹੀ ਪੈਣਾ। ਸੋ ਮਾਝੇ ਦੇ 4 ਹੈ, ਅੰਮ੍ਰਿਤਸਰ ਹੋ ਗਿਆ, ਠੀਕ ਹੈ ਨਾ, ਤਰਨ ਤਾਰਨ ਹੋ ਗਿਆ, ਅੰਮ੍ਰਿਤਸਰ ਤਰਨ ਤਾਰਨ ਪਠਾਨਕੋਟ ਹੋ ਗਿਆ, ਤੇ ਆਪਣਾ ਗੁਰਦਾਸਪੁਰ ਹੋ ਗਿਆ। ਸੋ 4 ਜ਼ਿਲ੍ਹੇ ਤਾਂ ਆਪਣੇ ਲੱਗਦੇ ਆ ਪਾਕਿਸਤਾਨ ਨਾਲ ਭਾਈ ਮਾਝੇ ਦੇ, ਫਿਰ ਆਪਣਾ ਫਿਰੋਜ਼ਪੁਰ ਹੋ ਗਿਆ, ਤੇ ਫਿਰ ਭਾਈ ਆਪਣਾ ਫਾਜ਼ਿਲਕਾ ਹੋ ਗਿਆ, ਜਿਹੜਾ ਆਪਾਂ ਬਿਲਕੁਲ ਸਟਾਰਟਿੰਗ ਦੇ ਵਿੱਚ ਲਿਖਿਆ ਨਹੀਂ ਸੀ ਵੀ ਫਾਜ਼ਿਲਕਾ ਆਪਣਾ ਕੀ ਹੈ? ਫਾਜ਼ਿਲਕਾ ਆਹ ਆਪਣਾ ਟ੍ਰੈਂਗਲ ਹੈ, ਜ਼ਿਆਦਾ ਪੰਜਾਬ, ਉੱਪਰ ਆਪਣਾ ਪਠਾਨਕੋਟ ਹੈ, ਇੱਧਰ ਆਪਣਾ ਫਾਜ਼ਿਲਕਾ ਹੈ, ਇੱਧਰ ਆਪਣਾ ਪਟਿਆਲਾ ਹੈ, ਤੇ ਇੱਧਰ ਆਪਣਾ ਪਾਕਿਸਤਾਨ ਹੈ, ਇੱਥੇ ਆਪਣਾ ਹਰਿਆਣਾ ਹੈ, ਇੱਥੇ ਰਾਜਸਥਾਨ ਹੈ, ਇੱਥੇ ਹਰਿਆਣਾ, ਇੱਥੇ ਚੰਡੀਗੜ੍ਹ, ਉੱਥੇ ਜੰਮੂ ਐਂਡ ਕਸ਼ਮੀਰ ਆ ਗਿਆ। ਕਿਆ ਬਾਤ ਹੋ ਗਈ, ਕਿਆ ਬਾਤ ਹੋ ਗਈ! ਨਿੰਮੀਵਾਲ ਮਾਝੇ ਤੇ ਫਿਰੋਜ਼ਪੁਰ ਤੇ ਸਾਡੇ ਵਾਲਾ ਫਾਜ਼ਿਲਕਾ, ਕਿਆ ਬਾਤ ਹੈ, ਸਾਡੇ ਵਾਲਾ ਫਾਜ਼ਿਲਕਾ, ਵੈਰੀ ਗੁੱਡ, ਹਾਂ ਫਾਜ਼ਿਲਕਾ ਲੱਗਦਾ। ਚਲੇ ਆ ਗਏ, ਇਹਦਾ ਜਵਾਬ ਆਪਾਂ ਨੂੰ ਮਿਲ ਗਿਆ 3। ਚਲੋ ਜੀ, ਹੁਣ ਆਪਾਂ ਪੰਜਾਬ ਦੇ ਜ਼ਿਲ੍ਹਿਆਂ ਬਾਰੇ ਗੱਲ ਕਰਨੀ ਹੈ। ਸੋ ਆਪਾਂ ਡਿਵੀਜ਼ਨ ਦੀ ਗੱਲ ਕਰੀਏ ਹਾਲੇ ਤੱਕ, ਫਿਰ ਆਪਾਂ ਹਾਲੇ ਪੰਜਾਬ ਦੇ ਨਾਂ ਦੀ ਗੱਲ ਕੀਤੀ ਹੈ, ਹੁਣ ਆਪਾਂ ਪੰਜਾਬ ਦੇ ਹੌਲੀ ਹੌਲੀ ਕਹਾਣੀ ਅੱਗੇ ਵਧਾਉਂਦੇ ਜਾਵਾਂਗੇ, ਜਿਵੇਂ ਜਿਵੇਂ ਪੜ੍ਹਦੇ ਜਾਵਾਂਗੇ। ਕਹਿੰਦੇ ਪੰਜਾਬ ਦੇ ਜ਼ਿਲ੍ਹੇ, ਤੁਹਾਨੂੰ ਪਤਾ ਹੀ ਹੈ ਵੀ ਆਪਣਾ ਜਿਹੜਾ ਪੰਜਾਬ ਹੈ, ਆਪਣਾ ਬੱਚਿਓ ਜਿਹੜਾ ਪੰਜਾਬ ਹੈ, ਇਹਨੂੰ ਆਪਾਂ ਡਿਵਾਈਡ ਕਰਦੇ ਹੁੰਦੇ ਹਾਂ ਮਾਝਾ ਦੁਆਬਾ ਅਤੇ ਮਾਲਵਾ ਦੇ ਵਿੱਚ। ਸੋ ਮਾਝਾ ਦੁਆਬਾ ਮਾਲਵਾ 'ਚ ਕਿਵੇਂ ਕਰਦੇ ਹੈ? ਆਹ ਤਾਂ ਮੰਨ ਲਓ ਆਪਣੀ ਰਿਵਰ ਆ ਗਈ ਭਾਈ ਸਤਲੁਜ, ਬਹੁਤ ਧਿਆਨ ਨਾਲ ਸੁਣਨਾ, ਮੈਂ ਥੋੜ੍ਹਾ ਹੋਰ ਸਾਈਡ 'ਤੇ ਹੋ ਜਾਂਦਾ। ਫਿਰ ਭਾਈ ਇੱਥੋਂ ਆਪਣੀ ਆ ਗਈ ਬਿਆਸ, ਆਹ ਭਾਈ ਆਪਣੀ ਆ ਗਈ ਬਿਆਸ, ਅਤੇ ਆਹ ਭਾਈ ਤਾਹਾਂ ਦੀ ਆਪਣੀ ਆ ਗਈ ਰਾਵੀ। ਸੋ ਆਹ ਆਪਣੀਆਂ ਭਾਈ 3 ਨਦੀਆਂ ਜਿਹੜੀਆਂ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਦੱਸੀਆਂ ਸੀ ਨਾ, ਉਹ ਆਪਣੀਆਂ ਆਹ 3 ਨਦੀਆਂ, ਰਾਵੀ, ਬਿਆਸ ਅਤੇ ਸਤਲੁਜ। ਹੁਣ ਵੀਰੋ ਧਿਆਨ ਨਾਲ ਸੁਣਨਾ, ਰਾਵੀ ਬਿਆਸ ਸਤਲੁਜ ਕੀ ਹੁੰਦਾ? ਰਾਵੀ ਅਤੇ ਬਿਆਸ, ਇੱਥੇ ਆਪਣਾ ਆਊਗਾ ਮਾਝਾ, ਇੱਥੇ ਆਪਣਾ ਕੀ ਆਊਗਾ? ਮਾਝਾ। ਇੱਥੇ ਆਪਣਾ ਕੀ ਆਊਗਾ? ਦੁਆਬਾ। ਅਤੇ ਆਹ ਆ ਗਿਆ ਫਿਰ ਆਪਣਾ ਮਾਲਵਾ, ਅੱਧੂ ਥਾਂ ਮਾਲਵਾ ਲਿਖਣ ਨੂੰ ਯਾਰ। ਅਤੇ ਕੁੱਲ ਮਿਲਾ ਕੇ ਕਹਿੰਦੇ ਦੁਆਬਾ, ਕਹਿੰਦੇ ਵਿਚਾਲੇ ਹੈ ਰਾਵੀ ਅਤੇ ਸਤਲੁਜ ਦੇ, ਉਹ ਦੁਆਬਾ ਤਾਂ ਬਿਆਸ ਅਤੇ ਸਤਲੁਜ ਦੇ ਵਿਚਕਾਰ ਹੈ, ਅਤੇ ਕੁੱਲ ਮਿਲਾ ਕੇ ਗਲਤ ਹੋ ਗਿਆ। ਕਹਿੰਦੇ ਜਿਹੜਾ ਮੱਝ ਹੈ, ਕਹਿੰਦੇ ਇਹ ਸਿੱਖ ਧਰਮ ਦਾ ਪੰਗੂੜਾ, ਕਰੈਡਲ ਦਾ ਮਤਲਬ ਹੁੰਦਾ ਪੰਗੂੜਾ, ਤੇ ਬਿਲਕੁਲ ਸਹੀ ਹੈ ਯਾਰ। ਅੰਮ੍ਰਿਤਸਰ ਆਪਾਂ ਬੱਚੋ ਮਾਝੇ ਦੇ ਵਿੱਚ ਕੀ ਆਉਂਦਾ? ਅੰਮ੍ਰਿਤਸਰ। ਤੇ ਅੰਮ੍ਰਿਤਸਰ ਕੋ ਹਮ ਕਿਆ ਬੋਲਤੇ ਹੈ? ਅੰਮ੍ਰਿਤਸਰ ਨੂੰ ਆਪਾਂ ਕਹਿੰਦੇ ਹੈ ਰਿਲੀਜੀਅਸ ਕੈਪੀਟਲ ਆਫ ਸਿੱਖੀਜ਼ਮ। ਅੰਮ੍ਰਿਤਸਰ ਨੂੰ ਬੱਚੋ ਆਪਾਂ ਕੀ ਕਹਿੰਦੇ ਹੈ? ਰਿਲੀਜੀਅਸ ਕੈਪੀਟਲ ਆਫ ਸਿੱਖੀਜ਼ਮ, ਰਿਲੀਜੀਅਸ ਕੈਪੀਟਲ ਆਫ ਸਿੱਖੀਜ਼ਮ। ਸਮਝ ਗਏ? ਵੈਸੇ ਮੈਂ ਅੱਜ ਕਮੈਂਟ ਥੋੜ੍ਹੇ ਘੱਟ ਪੜ੍ਹ ਰਿਹਾ, ਕਿਉਂਕਿ ਸਟਾਰਟਿੰਗ ਦੇ ਵਿੱਚ ਪੰਜਾਬ ਜੀ ਕੇ ਸਾਰਾ ਥੋੜ੍ਹਾ ਧਿਆਨ ਬੋਰਡ 'ਤੇ ਹੋਣਾ ਚਾਹੀਦਾ, ਆਨਲਾਈਨ ਕਲਾਸਾਂ 'ਚ ਆਪਾਂ ਫਿਰ ਕੰਫਰਟੇਬਲ ਜੇ ਹੋ ਜਾਂਗੇ ਵਧੀਆ। ਜ਼ਿਆਦਾਤਰ ਬੱਚਿਆਂ ਨੇ ਵੈਸੇ ਆਨਸਰ ਦੁਕਾ ਤੀਕਾ ਦੁਕਾ ਤੀਕਾ ਦੁਕਾ ਤੀਕਾ ਦੇਤਾ, ਇੱਥੋਂ ਪੱਕਾ ਪਤਾ ਲੱਗ ਗਿਆ ਵੀ ਤੁਸੀਂ ਵਾਕਈ ਆਪਾਂ ਨੂੰ ਫੋਲੋ ਕਰ ਰਹੇ ਹਾਂ, ਬਿਕੋਜ਼ ਦੂਜਾ ਸਹੀ ਹੈ। ਫਿਰ ਕਹਿੰਦੇ ਮਾਲਵਾ, ਕਹਿੰਦੇ ਸਭ ਤੋਂ ਜ਼ਿਆਦਾ ਏਰੀਆ ਮਜੋਰਟੀ ਜਮਾਂ ਸਹੀ ਹੈ, ਦੂਰੋਂ ਕਲਾ ਦੀਦੀ ਮਾਲਵਾ,
ਮੈਨੂੰ ਪੱਕਾ ਪਤਾ ਸਾਨੂੰ ਘਰੇ ਬੈਠਣ ਨੂੰ ਦੁਆਬਾ ਤਾਂ ਦਿੰਦੇ ਹੀ ਨਹੀਂ ਹੋਣਾ ਯਾਰ, ਕਿ ਦਿਸ ਰਿਹਾ ਦੂਰੋਂ ਦਿਖਦਾ ਮੈਂ, ਊਂ ਤਾਂ ਦਿਸ ਰਿਹਾ ਵੈਸੇ, ਪਰ ਇਹ ਨਹੀਂ ਪਾਈ ਆਪਾਂ ਦੁਆਬੇ ਦੀ, ਹੈ ਨਾ, ਫਿਰ ਆਪਣਾ ਮਾਝਾ ਵੀ ਆ ਗਿਆ, ਕੁੱਲ ਮਿਲਾ ਕੇ ਮਾਝਾ ਦੁਆਬਾ ਤੇ ਮਾਲਵਾ। ਜੇ ਮੰਨ ਲਓ ਹੁਣ ਸਾਨੂੰ ਸਵਾਲ ਆ ਗਿਆ, ਆਪਾਂ ਸ਼ੇਪ ਵੀ ਦੇਖ ਲਈ, ਮਾਝਾ ਦੁਆਬਾ ਮਾਲਵਾ ਵੀ ਦੇਖ ਲਿਆ, ਸੱਚ ਹੁਣ ਮੇਰੇ ਇੱਕ ਰਿਵਰਾਂ ਤੋਂ ਪੁਆਇੰਟ ਯਾਦ ਆ ਗਿਆ, ਸਾਨੂੰ ਮੈਂ ਕੱਲ ਦੀ ਇੱਕ ਲੇਟੈਸਟ ਗੱਲ ਸੁਣਾਉਣਾ, ਕਿਉਂਕਿ ਜਦੋਂ ਆਪਾਂ ਥਿਊਰੀ ਵਾਲੀ ਕਲਾਸ 'ਚ ਪੜ੍ਹਿਆ ਸੀ ਨਾ ਵੀ ਰਿਵਰ ਸਤਲੁਜ ਨੂੰ ਆਪਾਂ ਕੀ ਕਹਿੰਦੇ ਹਾਂ, ਬੈਕਬੋਨ, ਆਪਾਂ ਰਿਵਰ ਸਤਲੁਜ ਨੂੰ ਕੀ ਕਹਿੰਦੇ ਹਾਂ, ਬੈਕਬੋਨ ਆਫ ਪੰਜਾਬ। ਬਹੁਤ ਧਿਆਨ ਨਾਲ ਸੁਣਨਾ, ਕਰ ਤਾਂ ਜੰਮੀ ਸਿਰਾ ਲੱਗ ਗਿਆ, ਬੈਕਬੋਨ ਆਫ ਪੰਜਾਬ, ਸਿਰਾ ਕਿਵੇਂ ਲੱਗ ਗਿਆ ਉਹ ਨਾਲ। ਵੈਸੇ ਮੈਂ ਤਾਂ ਮਜ਼ਾਕ 'ਚ ਕਹਿ ਦੇਣਾ ਹੁੰਦਾ ਵੀ ਭਾਈ ਸਤਲੁਜ ਆਪਣੀ ਬੈਕਬੋਨ ਹੈ, ਬਿਆਸ ਆਪਣੀ ਬਲੱਡ ਗੋਰੀ ਹੈ, ਉਹ ਮੈਂ ਤਾਂ ਕਿਹਾ ਮਜ਼ਾਕ 'ਚ, ਵੈਸੇ ਗਾਣੇ ਗਾਣੇ ਫਲੋ 'ਚ ਕਹਿਤਾ ਵੀ ਬੈਕਬੋਨ ਜੱਟ ਦੀ ਬਲੱਡ ਗੋਰੀਏ, ਤੇ ਕੱਲ੍ਹ ਮੈਨੂੰ ਭਾਈ ਫੋਨ ਆ ਗਿਆ, ਉਹ ਕਹਿੰਦੇ ਸਰ ਜੀ ਆਪਨੇ ਨਾ ਸਤਲੁਜ ਤੋਂ ਬਤਾ ਦਿਆ ਥਾ, ਬੋਰਡ ਪਰ ਲਿਖ ਦਿਆ ਥਾ ਬੈਕਬੋਨ ਆਫ ਪੰਜਾਬ ਹੈ, ਹਮ ਨਾ ਰਾਜਸਥਾਨ ਸੇ ਪੰਜਾਬੀ ਘੱਟ ਸਮਝ ਆਤੀ ਹੈ, ਆਪਨੇ ਕੁਛ ਬਿਆਸ ਕੋ ਵੀ ਲਿਖਾ ਥਾ। ਮੈਂ ਉਲਝ ਗਿਆ, ਮੈਂ ਯਾਰ ਬਿਆਸ ਨੂੰ ਤਾਂ ਕਦੇ ਮੈਂ ਕੁਛ ਲਿਖਾਇਆ ਹੀ ਨਹੀਂ। ਉਹ ਕਹਿੰਦੇ ਨਹੀਂ ਸਰ ਆਪਨੇ ਕੁਛ ਬੋਲਾ ਥਾ ਬਟ ਆਪ ਬੋਰਡ ਪਰ ਲਿਖਣਾ ਭੁੱਲ ਗਏ। ਮੈਂ ਫਿਰ ਫਸ ਗਿਆ, ਮੈਂ ਕਿਹਾ ਯਾਰ ਮੈਂ ਸਤਲੁਜ ਤਾਂ ਮੇਰੇ ਜ਼ਿਆਦਾ ਬੈਕਬੋਨ ਲਿਖਿਆ, ਫਿਰ ਮੈਂ ਪੁੱਛਿਆ ਮੈਂ ਕਿਹਾ ਹਿੰਟ ਦਿਓ, ਮੈਂ ਕਿਹਾ ਕੀ ਬੋਲਿਆ ਸੀ, ਉਹ ਕਹਿੰਦੇ ਤੁਸੀਂ ਐਸੇ ਬੋਲਾ ਤਾਂ ਬਲੱਡ ਗੋਰੀ ਹੈ ਬਲੱਡ ਗੋਰੀ, ਹੁਣ ਕੌਣ ਸਮਝਾਵੇ ਵੀ ਭਾਈ ਪੰਜਾਬੀ ਗਾਣੇ ਵੀ ਆਉਣੇ ਚਾਹੀਦੇ ਜੇ ਪੰਜਾਬ ਦੀ ਕੇ ਕਰਨੀ ਹੈ ਪੰਜਾਬ। ਮੈਂ ਕਹਿੰਦਾ ਪੇਪਰ ਵਾਲੇ ਪਾਉਣੀ ਗਾਣੇ ਤਾਂ ਬਾਹਰਲੀਆਂ ਸਟੇਟਾਂ ਵਾਲੇ ਭਾਵੇਂ ਮਾਰ ਖਾ ਜਾਣ, ਸੋ ਕਿ ਸੱਚੀ ਨਾ ਤੁਸੀਂ ਪਾ ਲਿਓ ਬਿਆਸ ਦੀ ਬਲੱਡ ਗੋਰ ਆ ਬੈਕਬੋਨ ਜੱਟ ਦੀ ਹੈ। ਵੈਸੇ ਰਾਵੀ ਤੇ ਆਪਣੇ ਕਿੰਨੇ ਜ਼ਿਲ੍ਹੇ ਹੈ, ਰਾਵੀ ਤੇ ਆਪਣੇ ਕਿੰਨੇ ਜ਼ਿਲ੍ਹੇ ਹੈ, ਰਾਵੀ ਤੇ ਆਪਣੇ ਹੈਗੇ ਆ ਬੱਚੋ ਤਿੰਨ ਜ਼ਿਲ੍ਹੇ, ਰਾਵੀ ਤੇ ਤਿੰਨ ਜ਼ਿਲ੍ਹੇ ਹੈ। ਬਿਆਸ ਤੇ ਜੇ ਪੁੱਛਿਆ ਕਿੰਨੇ ਜ਼ਿਲ੍ਹੇ ਹੈ, ਆਪਾਂ ਟਿਕ ਲਾਵਾਂਗੇ 6 ਜ਼ਿਲ੍ਹੇ ਹੈ, ਤੇ ਸਤਲੁਜ ਕੀ ਟਿਕ ਲਾਵਾਂਗੇ 9 ਜ਼ਿਲ੍ਹੇ ਹੈ, ਸੋ 3 6 9 ਇਹ ਸਾਰੇ ਪੁਆਇੰਟ ਜਾ ਕਰਨੇ ਆ। ਮੇਰੇ ਹਿਸਾਬ ਨਾਲ ਆਪਣਾ ਪੰਜਾਬ ਤੇ ਵਧੀਆ ਪਕੜ ਜੀ ਮਜ਼ਬੂਤ ਹੋਣ ਲੱਗ ਗਈ ਹੋਊਗੀ, ਹਲੇ ਸਵਾਲ ਆਪਣਾ 5ਵੇਂ ਹੈ, ਟ੍ਰੈਂਗਲ ਦੀ ਗੱਲ ਵੀ ਆਪਾਂ ਕਰ ਲਈ। ਜੇ ਮੰਨ ਲਓ ਸਵਾਲ ਪੇਪਰ 'ਚ ਹੋਰ ਆ ਗਿਆ, ਬਹੁਤ ਧਿਆਨ ਨਾਲ ਸੁਣਨਾ, ਬਹੁਤ ਧਿਆਨ ਨਾਲ ਸੁਣਨਾ, ਹਾਂ ਹਿੰਦੀ ਵਾਲਾ ਸੀ ਨਾ ਉਹਨੂੰ ਕੀ ਪਤਾ ਹੋਣਾ ਵੀ ਬਲੱਡ ਗੋਰ ਕੇ ਗਾਣਾ ਕੀਦਾ, ਤੇ ਕੁੱਲ ਮਿਲਾ ਕੇ ਜੇ ਮੰਨ ਲਓ ਸਵਾਲ ਆ ਗਿਆ ਵੀ ਆਪਣੇ ਪੰਜਾਬ ਦਾ ਸਦਰਨ ਪਾਰਟ ਕਿਹੜਾ ਹੈ, ਸਾਊਥ ਵਾਲਾ, ਆਪਣੇ ਪੰਜਾਬ ਦਾ ਸਾਊਥ ਵਾਲਾ ਪਾਰਟ ਕਿਹੜਾ ਹੈ, ਕੀ ਟਿਕ ਲਾਵਾਂਗੇ ਵੀ ਪੰਜਾਬ ਦਾ ਸਾਊਥ ਵਾਲਾ ਪਾਰਟ ਕਿਹੜਾ, ਸੋ ਬਹੁਤ ਧਿਆਨ ਨਾਲ ਸੁਣਨਾ, ਆਪਾਂ ਟਿਕ ਲਾਵਾਂਗੇ ਮਾਲਵਾ, ਸੋ ਮਾਲਵਾ ਪੰਜਾਬ ਦਾ ਸਾਊਥ ਵਾਲਾ ਪਾਰਟ ਹੈ। ਜੇ ਪੁੱਛਿਆ ਵੀ ਮਾਝਾ ਕਿਹੜਾ ਤਾਂ ਆਪਾਂ ਟਿਕ ਲਾਵਾਂਗੇ ਨੌਰਥ ਐਂਡ ਨੌਰਥ ਵੈਸਟ, ਬਹੁਤ ਨਵੇਂ ਤੇ ਖਤਰਨਾਕ ਪੁਆਇੰਟ ਹੈ, ਨੋਟ ਕਰਨਾ ਨਾ ਭੁੱਲਣਾ, ਨੌਰਥ ਐਂਡ ਨੌਰਥ ਵੈਸਟ। ਜੇ ਪੁੱਛਿਆ ਓਏ ਗਾਂਗ ਦਾ ਜਾਣਾ ਦੁਆਬਾ ਆਪਾਂ ਕੀ ਟਿਕ ਲਾਵਾਂਗੇ, ਇਹ ਆਪਣਾ ਹੈਗਾ ਨੌਰਥ ਐਂਡ ਨੌਰਥ ਈਸਟ। ਇਹਦਾ ਫਾਇਦਾ ਪਤਾ ਕੀ ਹੈ, ਮੰਨ ਲਓ ਪੇਪਰ ਵਾਲੇ ਨੇ ਪੁੱਛ ਲਿਆ ਜ਼ਿਲ੍ਹਾ ਵੀ ਅੰਮ੍ਰਿਤਸਰ ਪੰਜਾਬ 'ਚ ਕਿੱਥੇ ਹੈ, ਹੁਣ ਦਿਮਾਗ ਲਾਉਣਾ ਅੰਮ੍ਰਿਤਸਰ ਕਿਹਦਾ ਪਾਰਟ ਹੈ, ਮਾਝੇ ਦਾ, ਮਾਝੇ 'ਚ ਕਿੰਨੇ ਜ਼ਿਲ੍ਹੇ ਆ, 4, ਅੰਮ੍ਰਿਤਸਰ, ਤਰਨ ਤਾਰਨ, ਪਠਾਨਕੋਟ, ਗੁਰਦਾਸਪੁਰ। ਜੇ ਹਜੇ ਤੁਸੀਂ ਜਮੀ ਫਰੈਸ਼ ਹੋ ਪਹਿਲਾਂ ਇਹ ਰੱਟ ਲਓ, ਲਿਖ ਕੇ ਰੱਖ ਲਓ, ਮੈਂ ਰਿਪੀਟ ਕਰ ਦਿੰਦਾ, ਮਾਝੇ 'ਚ 4 ਹੈ ਅੰਮ੍ਰਿਤਸਰ, ਤਰਨ ਤਾਰਨ, ਪਠਾਨਕੋਟ, ਗੁਰਦਾਸਪੁਰ, ਦੁਆਬੇ 'ਚ 4 ਹੈ ਜਲੰਧਰ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ, ਤੇ 15 ਆਪਣੇ ਮਾਲਵੇ 'ਚ ਆਉਂਦੇ ਹੈ, ਇਹ ਲਿਖ ਕੇ ਰੱਖ ਲਓ। ਜੇ ਪੁੱਛਿਆ ਹੁਣ ਆਪਣੇ ਪੰਜਾਬ ਦੇ ਵਿੱਚ ਅੰਮ੍ਰਿਤਸਰ ਕਿੱਥੇ ਹੈ, ਇਹ ਆਉਂਦਾ ਮਾਝੇ 'ਚ, ਤੇ ਮਾਝਾ ਤੁਹਾਨੂੰ ਮੈਂ ਕੀ ਕਿਹਾ ਵੀ ਨੌਰਥ ਤੇ ਨੌਰਥ ਵੈਸਟ ਹੈ, ਤੇ ਬਸ ਆਪਾਂ ਟਿਕ ਲਾਵਾਂਗੇ ਨੌਰਥ ਐਂਡ ਨੌਰਥ ਵੈਸਟ ਹੈ। ਸੋ ਕਿਸੇ ਵੀ ਜ਼ਿਲ੍ਹੇ ਦਾ ਇਹ ਜਿਹਾ ਪੁਆਇੰਟ ਵੀ ਪੁੱਛਿਆ ਜਾ ਸਕਦਾ, ਸਮਝ ਗਏ ਮੇਰੀ ਗੱਲ, ਮਨਪ੍ਰੀਤ ਮਨੀ, ਰਿਪੀਟ ਮੈਂ ਕਰ ਦਿੰਦਾ, ਰਿਪੀਟ ਸਿੰਪਲ ਪੁਆਇੰਟ ਹੈ ਵੀ ਆਪਣੇ ਪੰਜਾਬ ਦੀ ਸ਼ੇਪ ਕਿਹੜੀ ਹੈ, ਟ੍ਰੈਂਗੂਲਰ, ਆਪਣੇ ਪੰਜਾਬ ਦਾ ਸਾਊਥ ਪਾਰਟ ਕਿਹੜਾ ਹੈ, ਮਾਲਵਾ, ਆ ਰਾਵੀ ਹੈ, ਬਿਆਸ ਹੈ, ਸਤਲੁਜ ਹੈ, ਰਾਵੀ ਤੇ 3 ਜ਼ਿਲ੍ਹੇ ਹੈ, ਬਿਆਸ ਤੇ 6 ਜ਼ਿਲ੍ਹੇ ਹੈ, ਸਤਲੁਜ ਤੇ 9 ਜ਼ਿਲ੍ਹੇ ਹੈ। ਅੰਮ੍ਰਿਤਸਰ ਨੂੰ ਆਪਾਂ ਕੀ ਲਿਖਿਆ, ਰਿਲੀਜੀਅਸ ਕੈਪੀਟਲ ਆਫ ਸਿੱਖੀਜ਼ਮ, ਪੇਪਰ ਬੇਸ਼ੱਕ ਦੀ ਨਾ ਟੱਪੇ, ਕਨੈਕਟਰ ਪੱਕਾ ਬਣਾ ਦਾਂਗੇ, ਜ਼ਿਲ੍ਹੇ ਇੰਨੇ ਵਾਰ ਆਪਾਂ ਰਿਪੀਟ ਕਰ ਦਾਂਗੇ, ਠੀਕ ਹੈ ਸਿੱਧੂ। ਹਾਂ ਗਿੰਨੀ, ਜਸਵੀਰ ਕੌਰ, ਸਤਿ ਸ਼੍ਰੀ ਅਕਾਲ, ਵਿੱਚ ਲੇਟ ਬਹੁਤ ਜ਼ਿਆਦਾ ਹੋ ਗਏ, ਟਾਈਮ 7:30 ਹੋ ਚੁੱਕਿਆ, ਇੱਥੇ ਕੰਮ ਭਗਿਆ ਪਿਆ, ਤੁਸੀਂ ਸਤਿ ਸ਼੍ਰੀ ਅਕਾਲ ਤੇ ਹੋ, ਆ ਗਿਆ ਸਵਾਲ, ਉਹ ਕਹਿੰਦੇ ਲਾਸਟ ਪ੍ਰੀਮੀਅਰ ਪੰਜਾਬ ਦਾ ਕਿਹੜਾ ਹੈ, ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਆਪਣਾ ਮੁਲਕ ਦਾ ਜਿਹੜਾ ਹੈੱਡ ਹੁੰਦਾ ਉਹ ਪ੍ਰਧਾਨ ਮੰਤਰੀ ਹੈ, ਵੈਸੇ ਮੈਂ ਅਸਲੀ ਹੈੱਡ ਦੀ ਗੱਲ ਕਰ ਰਿਹਾ, ਉਹ ਤਾਂ ਰਾਸ਼ਟਰਪਤੀ ਹੁੰਦਾ ਵੀ, ਸੈਂਟਰ ਨੂੰ ਚਲਾਉਂਦਾ ਪ੍ਰਧਾਨ ਮੰਤਰੀ, ਸਟੇਟਾਂ ਨੂੰ ਚਲਾਉਂਦਾ CM, ਬਟ ਆਜ਼ਾਦੀ ਤੋਂ ਪਹਿਲਾਂ ਆਪਣੇ CM ਨਹੀਂ ਸੀ ਕਹਿੰਦੇ, ਆਜ਼ਾਦੀ ਤੋਂ ਪਹਿਲਾਂ ਆਪਾਂ ਕਹਿ ਦਿੰਦੇ ਹਾਂ ਪ੍ਰੀਮੀਅਰ, ਆਪਾਂ ਕੀ ਕਹਿ ਦਿੰਦੇ ਹਾਂ ਪ੍ਰੀਮੀਅਰ, ਤੇ ਤੁਹਾਨੂੰ ਪਤਾ ਆਪਣੇ ਮੁਲਕ ਦੇ ਵਿੱਚ ਚੋਣਾਂ ਗੋਰਿਆਂ ਦੇ ਰਾਜ ਦੌਰਾਨ ਹੋ ਗਈਆਂ ਸੀ 1937 ਦੇ ਵਿੱਚ, ਤੇ ਜ਼ਿਆਦਾਤਰ ਬੱਚਿਆਂ ਨੇ ਭੜਕਾਤਾ ਇਹ, ਇਹਨੂੰ ਕਹਿੰਦੇ ਆ ਕਾਲੀ, ਅੱਛਾ ਡੱਬਿਆਂ 'ਚ ਬੰਦ ਕਰ ਭੇਜੀ ਜਾਂਦਾ, ਖੜ੍ਹ ਡੱਬੇ 'ਚ ਬੰਦ, ਦੀਪ ਸ਼ਰਮਾ ਲਾਲ ਡੱਬਿਆਂ 'ਚ ਭੇਜੀ ਜਾਂਦਾ, ਉਹਨੇ ਮੈਂ ਕਰਦਾ ਲਾਲੋ ਲਾਲ, ਹੁਣ ਕਿਵੇਂ 20 ਤੇ ਆ ਗਏ, ਅੱਛਾ ਪੱਖੋ ਨੇ ਤਾਂ ਨਾਲ ਪੂਰੇ ਪੱਖੇ ਲਾ ਕੇ ਭੇਜਿਆ ਵੀ ਸਿਕੰਦਰ ਹਯਾਤ,
ਹਟ ਦੋ ਮੈਂ ਥੋੜਾ ਹਿਜਾਬ ਮੈਂ ਲਾਉਣਾ ਪਹਿਲੀ ਗੱਲ ਤਾਂ ਇੱਥੇ ਪੁੱਛਿਆ ਕੀ ਹੈ ਲਾਸਟ ਪੁੱਛਿਆ ਆਈ ਤਾਂ ਡੁੱਬੋਗੇ ਪੇਪਰ ਚ ਸਵਾਲ ਆਉਂਦੇ ਹੋਈ ਵੀ ਗੋਲਾ ਗਲਤ ਭਰ ਕੇ ਆਉਂਗੇ ਤੁਸੀਂ ਫਿਰ ਤੁਹਾਡੇ ਜਦੋਂ ਬੱਸ ਚ ਬੈਠੇ ਤੁਹਾਡੇ ਫਿਰ ਢਿੱਡ ਚ ਗੋਲਾ ਬਣੂਗਾ ਜਦੋਂ ਆਂਸਰ ਕੀ ਚੈੱਕ ਕਰੋਗੇ ਫਿਰ ਗੋਲਾ ਫਿਰ ਤੇਜ਼ਾਬ ਬਣੂਗਾ ਧਿਆਨ ਨਾਲ ਹੀ ਪੜ੍ਹਦੇ ਸਰ ਸਿਕੰਦਰ ਹਯਾਤ ਖਾਨ ਇਹ ਪਹਿਲਾ ਪ੍ਰੀਮੀਅਰ ਹੈ ਇਹ ਆਪਣੇ ਪੰਜਾਬ ਦਾ ਆਜ਼ਾਦੀ ਤੋਂ ਪਹਿਲਾਂ ਸਮਝ ਲਓ ਪਹਿਲਾ ਸੀਐਮ ਹੈ ਇੱਥੇ ਆਹ ਆਪਣਾ ਦੂਜਾ ਹੈ ਤੇ ਇਹੀ ਆਪਣਾ ਲਾਸਟ ਹੈ ਸੈਕਿੰਡ ਐਂਡ ਲਾਸਟ ਫਿਰ ਆਪਾਂ ਟਿੱਕ ਲਾਵਾਂਗੇ ਬੀ ਕਿਆ ਟਿੱਕ ਲਗਾਏਗੇ ਬੱਚਾ ਲੋਕ ਬੀ ਇੱਥੇ ਹੁਣ ਆਹ ਫਿਰ ਆਪਣੇ ਗੋਪੀ ਵਰਗੇ ਆ ਗਏ ਓਏ ਇਹ ਫਿਰ ਆਜ਼ਾਦੀ ਤੋਂ ਬਾਅਦ ਆਪਣੇ ਪੰਜਾਬ ਦਾ ਪਹਿਲਾ ਸੀਐਮ ਕੌਣ ਹੈ ਗੋਪੀ ਚੰਦ ਭਾਰਗਵ ਇਹ ਪਹਿਲਾ ਸੀਐਮ ਜੇ ਪੁੱਛਿਆ ਪੰਜਾਬ ਦਾ ਕਿੰਨੇ ਵਾਰ ਬਣਿਆ ਸੀ ਆਪਾਂ ਟਿੱਕ ਲਾਵਾਂਗੇ ਤਿੰਨ ਵਾਰੀ ਕਿੰਨੇ ਵਾਰ ਬਣੇ ਤਿੰਨ ਵਾਰ ਇਹ ਤੋਂ ਬਾਅਦ ਦੂਜਾ ਕੌਣ ਬਣੂਗਾ ਭੀਮ ਸੈਨ ਸੱਚਰ ਭੀਮ ਸੱਚਰ ਹੀ ਲਿਖ ਲਓ ਭੀਮ ਸੱਚਰ ਇਹ ਆਪਣੇ ਦੂਜਾ ਸੀਐਮ ਹੈ ਆਜ਼ਾਦੀ ਤੋਂ ਬਾਅਦ ਇਹ ਵੀ ਬਣੂਗਾ ਤਿੰਨ ਵਾਰੀ ਤੇ ਕੁੱਲ ਮਿਲਾ ਕੇ ਭੀਮ ਸੈਨ ਸੱਚਰ ਬੱਚੋ ਨੇ ਪਹਿਲਾਂ ਪਾਕਿਸਤਾਨ ਦੀ ਸਿਟੀਜ਼ਨਸ਼ਿਪ ਲੈ ਲਈ ਸੀ ਬਾਅਦ ਚ ਇਹਨੇ ਫਿਰ ਇੰਡੀਆ ਰਿਟਰਨ ਕੀਤਾ ਰਿਟਰਨ ਕਿਹੜਾ ਕੀਤਾ ਇਹਨਾਂ ਦਾ ਅੰਡਰਟੇਕਰ ਵਾਲਾ ਰਿਟਰਨ ਕੀਤਾ ਤਿੰਨ ਵਾਰੀ ਮੁੱਖ ਮੰਤਰੀ ਬਣ ਗਿਆ ਸੋ ਇਹ ਪੁਆਇੰਟ ਬਹੁਤ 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 ਧਿਆਨ ਨਾਲ ਸੁਣਨੇ ਹੈ ਹਾਂ ਆਜ਼ਾਦੀ ਤੋਂ ਬਾਅਦ ਬੱਚੋ ਪਹਿਲਾ ਸੀਐਮ ਆਪਣਾ ਗੋਪੀ ਹੈ ਪਹਿਲਾ ਪ੍ਰੀਮੀਅਰ ਆਪਣਾ ਸਰ ਸਿਕੰਦਰ ਹਯਾਤ ਖਾਨ ਹੈ ਇਹ ਬਣਿਆ ਸੀ 37 ਤੋਂ ਲੈ ਕੇ 42 ਜਿਹੜਾ ਆਪਣਾ ਦੂਜਾ ਤੇ ਲਾਸਟ ਹੈ ਇਹ ਆਪਣਾ ਬਣਿਆ ਸੀ 42 ਤੋਂ ਲੈ ਕੇ 46 42 ਤੋਂ ਲੈ ਕੇ 46 ਸਮਝ ਗਏ ਕਿ ਹੋਰ ਹੋਰ ਪੁੱਛਣਾ ਗੋਪੀ ਚੰਦ ਭਾਰਗਵ ਪਹਿਲਾ ਸੀਐਮ ਤਿੰਨ ਵਾਰੀ ਹੈ ਕੋਈ ਡਾਊਟ ਹੈ ਤੁਹਾਨੂੰ ਦੱਸੋ ਗਿੰਨੀ ਚੀਮਾ ਸਰ ਕੋਈ ਸੱਚਰ ਫਾਰਮੂਲਾ ਵੀ ਹਾਂ ਸੱਚਰ ਫਾਰਮੂਲਾ ਵੀ ਹੈਗਾ ਉਹੀ ਪੜ੍ਹਾ ਦੂੰਗਾ ਉਹ ਗਿਆਨੀ ਸੱਚਰ ਫਾਰਮੂਲਾ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਉਹ ਗਿਆਨੀ ਸੱਚਰ ਫਾਰਮੂਲਾ ਕਿਆ ਬਾਤ ਹੈ ਬੜੇ ਡੂੰਘੇ ਸਵਾਲ ਪੁੱਛਦੇ ਹੋ ਤੁਹਾਨੂੰ ਕਰਾਊਂਗਾ ਵੈਸੇ ਅੱਗੇ ਮੈਂ ਗਿਆਨੀ ਸੱਚਰ ਫਾਰਮੂਲਾ ਆਇਆ ਸੀ ਇਹ ਪੰਜਾਬੀ ਸੂਬੇ ਨੂੰ ਲੈ ਕੇ ਆਇਆ ਸੀ ਅੱਜ ਵਾਸਤੇ ਇੰਨਾ ਯਾਦ ਰੱਖ ਲਿਓ ਇਹ ਫਾਰਮੂਲਾ ਸੀ ਪੰਜਾਬੀ ਸੂਬਾ ਦੇ ਲਈ ਵੈਰੀ ਗੁੱਡ ਕੁਐਸਚਨ ਵੈਰੀ ਗੁੱਡ ਕੁਐਸਚਨ ਕੁਐਸਚਨ ਵਧੀਆ ਪੁੱਛਿਆ ਕਰੋ ਵੈਰੀ ਗੁੱਡ ਮਨਪ੍ਰੀਤ ਜੇ ਪੁੱਛਿਆ ਪਾਰਟੀ ਵੀ ਆਪਣੇ ਪੰਜਾਬ ਦੇ ਵਿੱਚ ਪਹਿਲੀ ਕਿਹੜੀ ਪਾਰਟੀ ਨੇ ਸਰਕਾਰ ਬਣਾਈ ਹੈ ਆਜ਼ਾਦੀ ਤੋਂ ਪਹਿਲਾਂ ਉੱਥੇ ਕਾਂਗਰਸ ਜਾਂ ਅਕਾਲੀ ਨਾ ਭੜਕਾ ਦਿਓ ਸਮਝ ਗਏ ਮੇਰੀ ਗੱਲ ਬੜੇ ਕੱਟੜ ਬਣਦੇ ਹੁੰਦੇ ਹੋ ਆਹ ਦੋਨੇ ਆਪਣੇ ਕਿਹੜੀ ਪਾਰਟੀ ਦੇ ਹੈ ਥਾਂ ਹੀ ਘਟਿਆ ਪਿਆ ਆਹ ਦੋਨੇ ਆਪਣੇ ਹੈਗੇ ਹੈ ਯੂਨੀਅਨਿਸਟ ਪਾਰਟੀ ਦੇ ਜੇ ਪੁੱਛਿਆ ਪਹਿਲੀ ਸਰਕਾਰ ਕਿਹਦੀ ਬਣੀ ਹੈ ਪ੍ਰੀਮੀਅਰ ਪਹਿਲਾ ਯੂਨੀਅਨਿਸਟ ਪਾਰਟੀ ਸਰ ਨੌਰਥ ਐਂਡ ਨੌਰਥ ਵੈਸਟ ਇਹ ਤਾਂ ਡਾਇਰੈਕਸ਼ਨ ਆ ਯਾਰ ਮਤਲਬ ਮੈਂ ਰੀਜ਼ਨਿੰਗ ਕਰਾਵਾਂ ਕੌਣ ਉਹ ਆਹ ਦੇਖੋ ਜਿਵੇਂ ਮੰਨ ਲਓ ਆਹ ਡਾਇਰੈਕਸ਼ਨ ਹੈ ਆਹ ਆਪਣਾ ਕੀ ਹੈ ਨੌਰਥ ਆਹ ਆਪਣਾ ਕੀ ਹੈ ਸਾਊਥ ਆਇਓ ਰੱਬਾ ਆਹ ਈਸਟ ਹੈ ਵੈਸਟ ਹੈ ਨੌਰਥ ਹੈ ਆਹ ਆਪਣਾ ਕੀ ਹੈ ਆਹ ਨੌਰਥ ਈਸਟ ਹੋ ਗਿਆ ਆਹ ਆਪਣਾ ਨੌਰਥ ਵੈਸਟ ਹੋ ਗਿਆ ਅਸੀਂ ਪੜ੍ਹਦੇ ਹੁੰਦੇ ਹਾਂ ਆਪਾਂ ਆਹ ਸਾਊਥ ਈਸਟ ਹੋ ਗਿਆ ਸਾਊਥ ਵੈਸਟ ਹੋ ਗਿਆ ਡਰਟੀ ਫੈਲੋਸ ਅਗਲਾ ਪੁਆਇੰਟ ਆਪਾਂ ਦੇਖਦੇ ਹਾਂ ਮਾਸਟਰ ਤਾਰਾ ਸਿੰਘ ਨੋ ਬੱਚਾ ਲੋਕ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਉਹ ਦੋਨੇ ਮਤਲਬ ਜੱਦੋ ਜਹਿਦ ਕਰਨਗੇ ਪੰਜਾਬੀ ਸੂਬਾ ਮੂਵਮੈਂਟ ਦੇ ਲਈ ਮਰਨ ਵਰਤੇ ਧਰਨਿਆਂ ਤੇ ਬੈਠਣਗੇ ਤਾਂ ਕਿਤੇ ਜਾ ਕੇ ਨਹਿਰੂ ਪ੍ਰਸ਼ਾਹ ਕਮਿਸ਼ਨ ਬਿਠਾਊਗਾ ਯਾਰ ਹਾਂ ਵੈਰੀ ਗੁੱਡ ਬੱਚੋ ਵੈਰੀ ਗੁੱਡ ਹੋਰ ਆਪਾਂ ਰੀਜ਼ਨਿੰਗ ਕਰਾਉਣ ਲੱਗ ਜਾਂਦੇ ਹਾਂ ਜਿਹੜਾ ਕਹਿੰਦੇ ਬਾਦਲ ਅੰਕਲ ਸਭ ਤੋਂ ਵੱਧ ਵਾਰ ਮੁੱਖ ਮੰਤਰੀ ਆਪਣਾ ਬਾਦਲ ਅੰਕਲ ਹੀ ਬਣਿਆ ਹੋਇਆ ਬਾਦਲ ਅੰਕਲ ਆਪਣਾ ਮੁੱਖ ਮੰਤਰੀ ਬਣਿਆ ਹੋਇਆ 5 ਵਾਰੀ ਸਭ ਤੋਂ ਵੱਧ ਵਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੈ 5 ਟਾਈਮਸ ਵੈਰੀ ਗੁੱਡ ਹਾਂ ਸਹੀ ਗੱਲ ਹੈ ਸਰਪੰਚ ਕਹਿੰਦਾ ਡਾਇਰੈਕਸ਼ਨ ਚੈਪਟਰ ਹੀ ਕਰਵਾ ਦਿਓ ਚਲੋ ਫਿਰ ਤੁਹਾਨੂੰ ਪਤਾ ਹੀ ਹੈ ਜਦੋਂ ਆਪਣਾ ਮੁਲਕ ਫਿਰ ਭਾਈ 47 ਦੇ ਵਿੱਚ ਆਜ਼ਾਦ ਹੋਇਆ ਉਸ ਸਮੇਂ ਆਪਣੇ ਪੰਜਾਬ ਦੀਆਂ ਭਾਈ 5 ਸੀਗੀਆਂ ਡਿਵੀਜ਼ਨਾਂ ਤੇ ਭਾਈ 29 ਸੀਗੇ ਜ਼ਿਲ੍ਹੇ ਇਹਦੀ ਵੀ ਗੱਲ ਆਪਾਂ ਕਿਸੇ ਦਿਨ ਠੋਕ ਕੇ ਕਰਾਂਗੇ ਸਮਾਰ ਕੇ ਕਰਾਂਗੇ ਆਜ਼ਾਦੀ ਵੇਲੇ ਪੰਜਾਬ ਦੀਆਂ 5 ਡਿਵੀਜ਼ਨਾਂ ਸੀ 29 ਜ਼ਿਲ੍ਹੇ ਸੀ ਕਮਾਲ ਕੀ ਹੈ ਅੱਜ ਵੀ ਆਪਣੇ ਪੰਜਾਬ ਦੀਆਂ ਕਿੰਨੀਆਂ ਡਿਵੀਜ਼ਨ ਹੈ 5 ਜ਼ਿਲ੍ਹੇ ਕਿੰਨੇ ਹੈ 23 ਬਟ ਆਜ਼ਾਦੀ ਤੋਂ ਅਗਲੇ ਸਾਲ ਹੀ ਪਤਾ ਕੀ ਹੋਇਆ 15 ਜੁਲਾਈ 1948 ਨੂੰ ਪੈਪਸੂ ਬਣ ਗਿਆ ਤੁਹਾਨੂੰ ਪੁੱਛਣਗੇ ਪੈਪਸੂ ਕਦੋਂ ਬਣਿਆ ਆਪਾਂ ਟਿੱਕ ਲਾਵਾਂਗੇ 15 ਜੁਲਾਈ 1948 ਸਮਝ ਗਏ ਤੇ ਪੈਪਸੂ ਬਣਿਆ ਤੇ ਇਹਦੇ ਪੈਪਸੂ ਕੀ ਹੈ ਪੈਪਸੂ ਹੈਗਾ 8 ਰਾਜਿਆਂ ਦਾ ਗਰੁੱਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ 8 ਪ੍ਰਿੰਸਲੀ ਸਟੇਟਸ ਇਸ ਨੂੰ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਸੀ ਵੀ ਹਰ ਚੀਜ਼ ਨੂੰ ਆਪਾਂ ਅੱਜ ਦੀ ਕਲਾਸ ਦੇ ਵਿੱਚ ਬੇਸਿਕ ਤੋਂ ਲੈ ਕੇ ਚੱਲਾਂਗੇ ਤਾਂ ਜਿਹੜਾ ਨਵਾਂ ਬੱਚਾ ਉਹ ਵੀ ਆਪਣੇ ਨਾਲ ਜੁੜ ਸਕੇ ਕਿਤੇ ਪੂਅਰ ਬੱਚਾ ਵਿਚਾਰਾ ਪੂਅਰ ਸਟੂਡੈਂਟ ਸਾਰੀ ਉਮਰ ਪੂਅਰ ਥੋੜ੍ਹੀ ਨਾ ਰਹਿ ਜੂਗਾ
हाँ 48 च बनिया सीगा पैप्सू। हुण सतिंदर सही दसन लग गया है। दमनप्रीत कौर दी 48 जमा सही है। वैरी गुड वैरी गुड। सर एक प्लीज़ वो दसो भी पंजाब के किन्ने नाल सन आजादी ते हरियाणा करने वाले। समझ नहीं आया, कमीशन पुछदे होंगे तुसीं, वह करवा दूंगा। शाह कमीशन हो बनिया 1960 में करांगे आपां गल। तो राजधानी बचो अपनी पटियाला। आपां नूं पुछिया कैपीटल, पैप्सू की कैपीटल कि है पटियाला। पैप्सू कदों बनया? 15 जुलाई 1948 च बनया। पैप्सू ऐ तो है नहीं पैप्सी पीन वास्ते बनया सी। पैप्सू ने फिर आउंदे साल ही की बना ली आपदी, आउंदे महीने ही 20 अगस्त 1948 पैप्सू ने आपदी अड सरकार बना ली सी। सो पंजाब की सरकार अलग है गोपी चंद भार्गव वर्गियां दी, पैप्सू की अलग है। ये याद रखना है, पैप्सू एक अलग आइडेंटिटी बन गई सी। ये भी गल आप याद रखनी है, समझ गए मेरी गल। तो पैप्सू 8 राज्यों का ग्रुप से, यह भी गल आप याद रखनी है। पैप्सू एक 15 जुलाई 1948 बनया तो पैप्सू 1 नवंबर 1956 अपने पंजाब दे विच हो गया मर्ज। पैप्सू 1 नवंबर 1956 अपने पंजाब च की हो गया मर्ज हो गया। ये भी चीज़ आप याद रखनी है। तो सरकार कदों बनाई है, सरकार किन्ने बंदियां दी सी, जिवें अज अपने पंजाब च किन्ने बंदे बैठते असैम्बली च 117। अज अपने पंजाब च किन्ने MLA है 117। तो जे पुछिया पैप्सू दे किन्ने सी, आपां टिक लावांगे पैप्सू दे टोटल मैंबर सी भाई 60। टोटल किन्ने सीगे 60। तो सोनू फिर एक सिरे दा सवाल पूछा, हरियाणा पंजाब दी वंड वेले, हाँ उदो अपने करवाऊंगा, उदो 11 सी। 1960 दे विच पंजाब दे जिले भाई 11 सी। 1960 दे विच पंजाब दे जिले भाई 11 सी। ये भी चीज़ आप याद रखनी है। तो यार मैं ना कुछ दसन लग्या सी, पढ़ाता कोड़ किरला व्या कहे ना रखे, कोड़ किरला नाल किरला बना भी रखे। हाँ ये चीज़ आप याद रखनी है। पैप्सू दे 60 है, पंजाब दे 117। पैप्सू दे विच किन्ने वार एमरजेंसी लगी है? टन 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 जवाब दिओ फिर करा दी। पैप्सू दे विच किन्ने वार एमरजेंसी लगी है? ओ माई गॉड, अडोल्फ ने तो सवाल ही पूछ लिया। माई गॉड, कहिंदा सर पैप्सू च 53 च एमरजेंसी किन्नी लगी सी? क्या बात है। हरपाल शर्मा 1901 दिल्ली पंजाब तो बाद, ये भी सूँ मैं स्टोरी दस ही दिना क्योंकि पंजाब आए नहीं भी 47 के सूंगड़ना स्टार्ट हो। ध्यान न सुनना, पंजाब पहली बार, सिरे का सवाल है सिरे का, पंजाब दे विचों पहली बार जी टेरिटरी निकली सी वह सी नॉर्थ वैसट। बहुत सिरे का सवाल पूछा हरपाल सिंह, बहुत सिरे का। नॉर्थ वैसट फ्रंटियर प्रोविंस, इनू पहली बार सैपरेट किया गया सी, अलग किया गया सी बच्चो, सैपरेटड फ्रॉम पंजाब, सैपरेटड फ्रॉम पंजाब। नॉर्थ वैसट फ्रंटियर प्रोविंस नू सैपरेट किया पंजाब च कदों? 1901 दे विच। ये सब तो सिरे दा पॉइंट है। तो इनू ब्रिटिश ने की बनाता सीगा? इनू बनाया सी ब्रिटिश ने चीफ कमिश्नर प्रोविंस, जिन्हों आप अज कह दें यूटी, जिमें अपनी चंडीगढ़ है, दमन दीव है, दादर नगर हवेली है। एमरजेंसी ते वापस आ जाने, पैप्सू दे विच जे पुछया एमरजेंसी किन्नी वार लगी है, आपां टिक लावांगे एक बारी। क्या क्वेश्चन है, पैप्सू दे विच जे पुछया एमरजेंसी किन्नी वार लगी है, आपां टिक लावांगे एक बारी। बहुत ध्यान नाल सुनना है बच्चा लोग, बहुत ध्यान नाल। कदों लगी है? 5 मार्च 1953। 5 मार्च 1953 तो 8 मार्च 1954। सो एक बार पैप्सू दे विच भी एमरजेंसी लग चुकी है, पंजाब दे विच 8 वार लग चुकी है, ताई कई थावां ते आपां नूं 9 वार पढ़ा देंदे है क्योंकि एक बार पैप्सू दी काउंट कर लेंदे है। हरी सिंह नलुआ तैनात, हाँ वेरी गुड मोहित किनरा, क्योंकि इधर जिहड़ा जमराव दा इलाका हो गया सारा पाकिस्तान इलाका हो गया। हरी सिंह नलवाल नूं आपां की बोलदे हैं? टाइगर किलर। क्या बोलते हैं? टाइगर किलर। हाँ मनप्रीत मनी, हाँ 8+1 आपां ताई काउंट करदे हैं, ठीक है, पंजाब च 8 वार लगी है। हाँ लॉर्ड करजन दे टाइम 1901 लॉर्ड करजन दा टाइम है, वेरी गुड। तुसीं तां सारी हिस्ट्री चक्की फिरदे हो, गर्द कढ़ी तुरी जांदे हो। कहिंदे अज आ गया, फिर आपां 1901 तों स्टार्ट करता, कहिंदे अज दा मौजूदा पंजाब। कई वारी आपां नूं मौजूदा पंजाब भी नहीं पाउंदे, आपां नूं ना न्यू पंजाब पा दिंदे आ, नवां पंजाब। पेपर च बंदा झाकदा वी न्यू पंजाब
ਪੁੱਛਿਆ ਨਿਊ ਹੈ ਬੰਦਾ ਘਰੇ ਬੇਹਾਜਾ ਹੋ ਕੇ ਆ ਜਾਂਦਾ ਪਤਾ ਹੀ ਨਹੀਂ ਕੀ ਨਿਊ ਪੰਜਾਬ ਸਰ ਜੇਕਰ ਸਵਾਲ ਆਇਆ ਕਿ ਦਿੱਲੀ ਤੋਂ ਪੰਜਾਬ ਉਦੋਂ 1911 ਤਾਂ ਕੀ ਮੂੰਹ ਦਿਖਾਵਾਂਗੇ ਬੜਾ ਪੁੱਛਣ ਦਾ ਤਰੀਕਾ ਹੈ ਡਰਟੀ ਫੈਲੋ ਕੀ ਮੂੰਹ ਦਿਖਾਵਾਂਗੇ ਮੂੰਹ ਦਿਖਾਉਣ ਆਪਾਂ ਕੁੜੀ ਹੈ ਕਿ ਦੇਖਣ ਹੁਣ ਆਪਾਂ ਨੂੰ ਕਿਸੇ ਨੇ ਕਰੇ ਕਹਿੰਦੇ ਨਿਊ ਪੰਜਾਬ ਬੱਚੋ ਬਣਿਆ 1 ਨਵੰਬਰ 1963 ਇੱਥੇ ਬਣਿਆ ਸੀ ਸ਼ਾਹ ਕਮਿਸ਼ਨ ਇੱਥੇ ਬਣਿਆ ਸੀ ਸ਼ਾਹ ਕਮਿਸ਼ਨ ਜਿਹਦੇ ਨਾਲ ਦੋ ਮੈਂਬਰ ਹੋਰ ਵੀ ਸੀ ਦੱਤ ਤੇ ਐਮ ਐਮ ਫਿਲਿਪਸ ਇਹ ਪੇਪਰ ਵਾਲੇ ਆਪਾਂ ਨੂੰ ਪੁੱਛ ਸਕਦੇ ਹੈ ਵੀ ਨਵੇਂ ਪੰਜਾਬ ਦੀ ਸਥਾਪਨਾ ਕਿਹੜੇ ਕਮਿਸ਼ਨ ਦੇ ਨਾਲ ਹੋਈ ਹੈ ਆਪਾਂ ਟਿਕ ਲਾਵਾਂਗੇ ਸ਼ਾਹ ਕਮਿਸ਼ਨ ਸ਼ਾਹ ਕਮਿਸ਼ਨ ਦੇ ਨਾਲ ਵਿੱਚੋਂ ਦੋ ਮੈਂਬਰ ਕਿਹੜੇ ਹੈ ਸ਼ਾਹ ਕਮਿਸ਼ਨ ਦੇ ਨਾਲ ਦੋ ਮੈਂਬਰ ਕਿਹੜੇ ਸੀ ਦੱਤ ਸਾਹਿਬ ਤੇ ਐਮ ਐਮ ਫਿਲਿਪਸ ਤੇ ਨਵਾਂ ਪੰਜਾਬ ਆਪਾਂ ਅੱਜ ਹੀ ਕੀ ਦੇਖਿਆ ਪੰਜਾਬ ਦਾ ਪਹਿਲਾ ਸੀਐਮ ਕੌਣ ਸੀ ਬੋਲੋ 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 ਗੋਪੀ ਚੰਦ ਭਾਰਗਵ ਪੰਜਾਬ ਦਾ ਪਹਿਲਾ ਸੀਐਮ ਕਿਹੜਾ ਸੀ ਗੋਪੀ ਚੰਦ ਭਾਰਗਵ ਜੇ ਨਵੇਂ ਪੰਜਾਬ ਦਾ ਪਹਿਲਾ ਸੀਐਮ ਪੁੱਛ ਲਿਆ ਯਾਦ ਕਰਨ ਦਾ ਤਰੀਕਾ ਵੀ ਨਵੇਂ ਪੰਜਾਬ ਦਾ ਸਫ਼ਰ ਆਪਾਂ ਸਟਾਰਟ ਕੀਤਾ ਗੁਰਮੁਖ ਸਿੰਘ ਮੁਸਾਫਿਰ ਜੀ ਦੇ ਨਾਲ ਕਿਆ ਬਾਤ ਹੈ ਸੋ ਨਵੇਂ ਪੰਜਾਬ ਦਾ ਸਫ਼ਰ ਆਪਾਂ ਸਟਾਰਟ ਕਰਾਂਗੇ ਗੁਰਮੁਖ ਸਿੰਘ ਮੁਸਾਫਿਰ ਜੀ ਦੇ ਨਾਲ ਕਰਾਂਗੇ ਇਹ 1966 ਦੇ ਪਹਿਲੇ ਸੀਐਮ ਹੈ ਸੋ 1966 ਦੇ ਜੋ ਪੁੱਛਿਆ ਨਵੇਂ ਪੰਜਾਬ ਦੇ ਪਹਿਲੇ ਗਵਰਨਰ ਕੌਣ ਹੈ ਤਾਂ ਆਪਾਂ ਟਿਕ ਲਾਵਾਂਗੇ ਧਰਮਵੀਰ ਕਿਆ ਬਾਤ ਹੈ ਹਾਂ ਵੈਰੀ ਗੁੱਡ ਸੋ ਸਾਰੇ ਪੁਆਇੰਟ ਆਪਾਂ ਯਾਦ ਰੱਖਣੇ ਕੋਈ ਹੋਰ ਸਵਾਲ ਹੈ ਤਾਂ ਉਹਨੂੰ ਫਾਸਟ ਫਾਸਟ ਪੁੱਛ ਸਕਦੇ ਹੋ ਗੋਪੀ ਚੰਦ ਭਾਰਗਵ ਤੁਹਾਨੂੰ ਪਤਾ ਗੋਪੀ ਚੰਦ ਭਾਰਗਵ ਕੌਣ ਹੈ ਓਹੋ ਏਅਰ ਕਰੈਸ਼ ਉਹ ਏਅਰ ਕਰੈਸ਼ ਨਾਲ ਮੌਤ ਗੁਰਮੁਖ ਸਿੰਘ ਮੁਸਾਫਰ ਦੀ ਨਹੀਂ ਹੋਈ ਉਹ ਹੋਈ ਆਪਣੇ ਜਸਟਿਸ ਗੁਰਨਾਮ ਸਿੰਘ ਜੀ ਦੀ ਏਅਰ ਕਰੈਸ਼ ਦੇ ਵਿੱਚ ਜਿਹੜੇ ਆਪਣੇ ਸੀਐਮ ਦੀ ਵਿੱਚੋਂ ਡੈਥ ਹੋਈ ਹੈ ਉਹ ਜਸਟਿਸ ਗੁਰਨਾਮ ਸਿੰਘ ਜੀ ਹੈ 1973 ਦੇ ਵਿੱਚ ਇਹ ਆਪਣੇ ਪਹਿਲੇ ਅਕਾਲੀ ਸੀਐਮ ਹੈ ਫਸਟ ਅਕਾਲੀ ਸੀਐਮ ਕੌਣ ਹੈ ਜਸਟਿਸ ਗੁਰਨਾਮ ਸਿੰਘ ਇਹਨਾਂ ਦੀ ਮੌਤ ਹੋਈ ਹੈ ਪਲੇਨ ਕਰੈਸ਼ ਦੇ ਵਿੱਚ ਸਮਝ ਗਏ ਜਿਹੜਾ ਆਪਣਾ ਪਹਿਲਾ ਗੋਪੀ ਚੰਦ ਭਾਰਗਵ ਹੈ ਨਾ ਉਹ ਪੋਲਿਟੀ ਦੇ ਪ੍ਰੀਅੰਬਲ ਚ ਪੜ੍ਹਦੇ ਹੁੰਦੇ ਹਾਂ ਆਪਾਂ ਠਾਕੁਰ ਦਾਸ ਭਾਰਗਵ ਉਹਦਾ ਭਰਾ ਹੈ ਤੇ ਠਾਕੁਰ ਦਾਸ ਭਾਰਗਵ ਉਹੀ ਹੈ ਜਿਹਨੇ ਆਪਣੇ ਪ੍ਰੀਅੰਬਲ ਤੇ ਕਮੈਂਟ ਮਾਰਿਆ ਸੀ ਯਾਦ ਹੈ ਹੁਣ ਤਾਂ ਕਮੈਂਟ ਬਥੇਰੇ ਮਾਰਦੇ ਹੋ ਤਾਂ ਦੇਖਦੇ ਹਾਂ ਤੁਹਾਡੇ ਚੱਜ ਦਾ ਕਮੈਂਟ ਕਿਹੜੇ ਨੇ ਯਾਦ ਕੀਤਾ ਹਾਂ ਪਹਿਲਾ ਅਕਾਲੀ ਸੀਐਮ ਬੱਚੋ ਇਹੀ ਹੈ ਹਰਪਾਲ ਸਿੰਘ ਮਜ਼ਾਕ ਹੀ ਮੈਂ ਕਰਦਾ ਹੁੰਦਾ ਤੁਹਾਨੂੰ ਲੱਗਦਾ ਮੈਂ ਕਿਸੇ ਗੱਲ ਸੀਰੀਅਸ ਕਰਦਾ ਜ਼ਿੰਦਗੀ ਦੇ ਵਿੱਚ ਗੁੱਸਾ ਤਾਂ ਕਰਿਓ ਹੀ ਨਹੀਂ ਆਪਾਂ ਨੇ ਕਹਿੰਦੇ ਗੁੱਸਾ ਕਰਿਆ ਬੇਫਿਕਰ ਹੋ ਗਏ ਪੜ੍ਹੋ ਬੇਫਿਕਰ ਹੋ ਗਏ ਹਾਂ ਵੈਰੀ ਗੁੱਡ ਵੈਰੀ ਗੁੱਡ ਵੈਰੀ ਗੁੱਡ ਹਾਂ ਕਮੈਂਟ ਨਹੀਂ ਆਇਆ ਵੈਰੀ ਗੁੱਡ ਓਏ ਮੋਹਿਤ ਦਾ ਆ ਗਿਆ ਠਾਕੁਰ ਦਾਸ ਭਾਰਗਵ ਨੇ ਕਿਹਾ ਸੀ ਕਹਿੰਦਾ ਜੀ ਪ੍ਰੀਅੰਬਲ ਇਜ਼ ਦ ਸੋਲ ਆਫ ਕੰਸਟੀਟਿਊਸ਼ਨ ਪ੍ਰੀਅੰਬਲ ਇਜ਼ ਦ ਸੋਲ ਆਫ ਕੰਸਟੀਟਿਊਸ਼ਨ ਕਹਿੰਦਾ ਪ੍ਰੀਅੰਬਲ ਆਪਣੀ ਆਤਮਾ ਹੁੰਦੀ ਹੈ ਆਤਮਾ ਜਿਹੜੀ ਰਾਤ ਨੂੰ ਆਊਗੀ ਆਪਣੇ ਕਮਰੇ ਦੇ ਵਿੱਚ ਕਹਿੰਦੇ ਆਖਰੀ ਵਾਰ ਐਮਰਜੈਂਸੀ ਪੰਜਾਬ 'ਚ ਕਦੋਂ ਲੱਗੀ ਹੈ ਪੰਜਾਬ 'ਚ ਐਮਰਜੈਂਸੀ ਕਿੰਨੇ ਵਾਰ ਲੱਗੀ ਹੈ ਅੱਠ ਵਾਰ ਪਹਿਲੀ ਵਾਰ ਕਦੋਂ ਲੱਗੀ ਹੈ ਮੈਂ ਕਹਿਣਾ ਆਪਣੇ ਮੁਲਕ ਦੇ ਵਿੱਚ ਕੀ ਸਾਰੇ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰ ਐਮਰਜੈਂਸੀ ਜੇ ਪੁੱਛਿਆ ਕਿਹੜੀ ਸਟੇਟ 'ਚ ਲੱਗੀ ਹੈ ਆਪਾਂ ਟਿੱਕ ਲਾ ਦਿਓ ਆਪਣੇ ਲੱਗੀ ਹੈ ਪੰਜਾਬ ਦੇ ਵਿੱਚ 20/6/1951 ਤੋਂ ਲੈ ਕੇ 17 ਅਪ੍ਰੈਲ 1952 ਕਿਆ ਬਾਤ ਹੈ 20/6/1951 ਤੋਂ ਲੈ ਕੇ 17 ਅਪ੍ਰੈਲ 1952 ਇਹ ਪਹਿਲੀ ਐਮਰਜੈਂਸੀ ਹੈ ਤੇ ਲਾਸਟ ਪੁੱਛੀ ਹੈ ਅੱਠਵੀਂ ਪੁੱਛੀ ਹੈ 87 ਤੋਂ ਲੈ ਕੇ 92 ਕਿਆ ਬਾਤ ਹੈ 87 ਤੋਂ ਲੈ ਕੇ 92 ਰੀਤੂ ਭਾਰਦਵਾਜ ਨੇ ਤਾਂ ਕਰਤਾ ਟੈਂਪੂ ਟੇਢਾ ਇਹਨੇ 85 ਤੋਂ 87 ਟਿਕ ਲਾਤਾ ਤੁਹਾਨੂੰ ਮੈਂ ਲਿਖਾਇਆ ਨੀ ਹੋਏ ਸਾਲ ਵੀ 8 ਵਾਰ ਐਮਰਜੈਂਸੀ ਲੱਗੀ ਹੋਈ ਹੈ 1952 1960 1971 1970 1980 1983 ਤੇ 1987 ਇਹ 8 ਵਾਰ ਆਪਣੇ ਪੰਜਾਬ ਦੇ ਵਿੱਚ ਐਮਰਜੈਂਸੀ ਲੱਗ ਚੁੱਕੀ ਹੈ
51 66 68 71 77 80 83 87 पहली बार याद रखियो, अठवीं बार याद रखियो, 87 तो लेके 92 लॉन्गेस्ट। वेरी गुड गुरप्रीत सिंह, ये सब तो लॉन्गेस्ट सी। रुपिंदर ये अपन अमेंडमेंट पढ़ने की लोड़ नहीं हैगी, ये अपन अमेंडमेंट पढ़ने की लोड़ नहीं। हाँ सरपंच साहब सब तो लोंगेस्ट सी, अपना जवाब नहीं मिलिया सर जी, कौन से वाला बताओ बताओ, कमेंट दोबारे कर दिया करो। कई बार मैं तुम कमेंट आसे पासे कर देंगे होंगे, जहाँ बस तुम वेट करा करो, सवाल आप थोड़ा जवाब एंड दे के जावे, ये बड़ी गल। हाँ सब तो लंबी है, सब तो लंबी हरपाल से यही है, ठीक है ना, सब तो लंबी यही है 87 तो लैके 92 वाली, वो ता ही तो पूछी है, होर ना पूछ ली। पैप्सू अपना कदों बनया सी, पैप्सू अपना बनया सी 15 जुलाई 1948 नूं। पैप्सू ने आपकी सरकार कदों बनाई सी, 20 अगस्त 1948 नूं। सरकार दे लई फिर अहुदेदार राज प्रमुख का मतलब हुंदा गवर्नर, ते पैप्सू का फिर भाई पहला गवर्नर कौन सी? अच्छा स्टेट एमरजेंसी, स्टेट एमरजेंसी अपने मुल्क दीआं दो स्टेटां दे विच हजे तक नहीं लगी, लिख लो कानू हट दिया विच वैधता करनो लिखाई दिंदा। अपने मुल्क दे विच दो स्टेटां ने कि उस रूप च असी मणिपुर वाला की सी, चल मैनू समझ नहीं आ रहा यार, बस छत्तीसगढ़ ते तेलंगना ये दो स्टेटां ने जिथे एमरजेंसी हजे तक स्टेट एमरजेंसी नहीं लगी। इनू डब्बे च बंद करके रख लो चांदी वाले च। हाँ राज प्रमुख है यादविंदर सिंह ऑफ पटियाला, ये 9th ते लास्ट महाराजा है अपने कैप्टन दे पापा जी, ये अपने कैप्टन दे पापा जी है भाई, ये लास्ट ते नौवां महाराजा। जगत जीत सिंह क्या है? उप राज प्रमुख, क्या बात है, स्पेलिंग तां तो देख लो थोड़ी मैनू अंग्रेजी घट आउंदी है। उप राज प्रमुख ये अपना जगत जीत सिंह सीगा। ज्ञान सिंह राड़ेवाला जिहड़ी 20 अगस्त 1948 नूं सरकार बनी है ना, सो ज्ञान सिंह राड़ेवाला कौन सी बच्चो? ये अपने सीगे पहले CM, पहले गवर्नर। ये आपां पैप्सू की गल कर रहे हैं कि कहोगे सर जो गोपी अर्गे सीगे अपने, ये आपां पैप्सू की। रघुवीर सिंह कौन है यार, कौन दसूगा रघुवीर सिंह पुत्री दी? गुरदीप सिंह ने तो पहली दसता डर्टी फैलो। रघुवीर सिंह अपना दूजा CM है, रघुवीर सिंह अपना दूजा CM है पैप्सू का, ते तीजा CM पैप्सू का भाई हैगा ब्रिशपान। पैप्सू दे पहले CM ज्ञान सिंह राड़ेवाला, पहला राज प्रमुख यादविंदर सिंह, उप राज प्रमुख जगतजीत सिंह, सरकार कदों बनी 20 अगस्त 1948। पैप्सू किन्ने राज्यां दा ग्रुप है? 8 राज्यां दा ग्रुप है। पैप्सू कदों बनिया? 15 जुलाई 1948। कला कला पॉइंट देख लिया, कापी ते नोट कर लो यार, जो होर कुछ पूछना है पैप्सू दी आपां सुखना। अज एमरजेंसी भी लिख ली, एक बारी एमरजेंसी लगी है 5 मार्च 1953 तो लैके 8 मार्च 1953 हो गया अच्छा। हाँ ब्रिशपान, वेरी गुड। पर तुसी की करना है? गड्डी चाहिदी कूड़ा सट्टन नूं जी। अच्छा हाँ वो इहदा गाहां पापा है, यादविंदर सिंह दा पापा कौन है? भुपिंदर सिंह। तो भुपिंदर सिंह सानूं पता ही है यार, जिवें अपने महाराजा हो गया पटियाले दा, जयपुर दा, मैसूर दा, इन्हां ने रोल्स रॉयस लाइयां सी कूड़ा सट्टन वास्ते। जिवें अज निक्के निक्के फड़दे ने, निक्के निक्के आटो फड़दे हुंदे आ, कचरे वाला आया है कूड़ा निकाल, सुड्डी भी आउंदा होगा ना गली मोहल्ले च। अज इकोनमी कीती सी सर बेस्ट, हाँ कोर्स कोर्स अपना सारी बेस्ट है, कली इकोनमी क्यों कहना है, सारा कोर्स कही दा हुंदा। चलो मेरे हिसाब नाल फिर बच्चो इहदा जवाब आपां नूं गया मिल लो भी। कहिंदे अपने पंजाब दे विच ना जिहड़ा स्टेट एनीमल है, जिहड़ा स्टेट बर्ड है ते स्टेट ट्री है, स्टेट एनीमल अपना केड़ा है? ब्लैक बक है। स्टेट एनीमल अपना केड़ा है? ब्लैक बक दा मतलब की हुंदा है? काला हिरन। स्टेट अपना ट्री केड़ा है? शीशम। स्टेट ट्री केड़ा है? शीशम। ते स्टेट बर्ड केड़ा है? गोशाकू। क्या बात है, ये सारे कदों बनाए है? 1999 दे विच। ये सारे बच्चों आपां कदों बनाए है? 1999। बट पेपर वाला तुहानू ऑप्शन चाह नहीं दूगा, काला हिरन, हाथी, घोड़ा, बकरी, भेड़ा, इहो जिहा ऑप्शन नहीं दिंदा,
ਉੱਥੇ ਟਿੱਕ ਲਾ ਦੇਵਾਂਗੇ ਕਾਲਾ ਹਿਰਨ। ਆਪਾਂ ਨੂੰ ਦੇਊਗਾ ਪੇਪਰ ਵਾਲਾ ਸੈਂਟੀਫਿਕ ਨਾਮ, ਪੇਪਰ ਵਾਲਾ ਜਿਵੇਂ ਬਲੈਕ ਬੱਕ ਦਾ ਨਾਮ ਕੀ ਹੈ, ਸੈਂਟੀਫਿਕ ਨਾਮ ਬਲੈਕ ਬੱਕ ਦਾ ਕੀ ਹੈ, ਐਂਟੀਲੋਪ ਸਰਵੀ ਕੈਪਰਾ, ਐਂਟੀਲੋਪ ਸਰਵੀ ਕੈਪਰਾ। ਫਿਰ ਆਪਣਾ ਟਾਲੀ, ਟਾਲੀ ਦਾ ਕੀ ਹੈ, ਡਲਬਰਜੀਆ ਸੀਸੋ। ਇਹ ਬੋਟਨੀਕਲ ਨੇਮ ਹੁੰਦੇ ਆ ਪਲਾਂਟਸ ਦੇ, ਤੇ ਇਹ ਆਪਣੇ ਸੈਂਟੀਫਿਕ ਨੇਮ ਯਾਦ ਕਰਨੇ ਹੈ, ਡਲਬਰਜੀਆ ਸੀਸੋ। ਇਹਨੂੰ ਸੀਸੋ ਪੜ੍ਹ ਲਿਓ, ਨਾ ਪੜ੍ਹ ਲਿਓ, ਠੀਕ ਹੈ ਨਾ। ਸੋ ਗੋ ਸ਼ਾਕ ਬਾਜ, ਇਹਦਾ ਬੱਚੋ ਨਾਮ ਐਸੀਪਿਟਰ ਜੈਂਟਲਿਸ, ਐਸੀਪਿਟਰ ਜੈਂਟਲਿਸ, ਐਸੀਪਿਟਰ ਜੈਂਟਲਿਸ, ਸਮਝ ਗਏ। ਸੋ ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਬ ਦੀ ਬੇਸਿਕ ਜੀ ਇੰਟਰੋਡਕਸ਼ਨ ਦੀ ਗੱਲ ਕੀਤੀ ਹੈ, ਇਸੇ ਇੰਟਰੋਡਕਸ਼ਨ ਨੂੰ ਆਪਾਂ ਕੱਲ੍ਹ ਨੂੰ ਵੀ ਕੰਟੀਨਿਊ ਕਰਾਂਗੇ, ਫਿਰ ਪੰਜਾਬ ਦੇ ਟੋਪਿਕ ਵਾਈਜ਼ MCQs ਵੀ ਕਰਾਂਗੇ। ਮੈਂ ਤੁਹਾਨੂੰ ਸਟਾਰਟਿੰਗ 'ਚ ਵੀ ਇਹੀ ਕਿਹਾ ਵੀ 300 ਸਵਾਲ ਹੈ, ਉਦੋਂ ਜ਼ਿਆਦਾ ਕਿੰਨਾ ਮਰਜ਼ੀ ਰਗੜ ਲਓ ਨਵਾਂ ਕੁਛ ਨਹੀਂ ਨਿਕਲਦਾ, ਕੋਈ ਇਹਦਾ ਲੈਵਲ ਨਹੀਂ ਹੁੰਦਾ। ਪੰਜਾਬ ਪੰਜਾਬੀ GK ਦਾ ਬਹੁਤ ਸਿੰਪਲ ਹੈ, ਗੁਰੂ ਪੀਰੀਅਡ ਹੋਊਗਾ ਜਿਹੜੀ ਆਪਣੇ ਲਾਜ਼ਮੀ ਕੀਤੀ ਹੈ, ਫਿਰ ਉਦੋਂ ਬਾਅਦ ਆਪਣੇ ਗੁਰੂ ਪੀਰੀਅਡ ਮਤਲਬ ਸਾਰੇ ਗੁਰੂ ਜੀ ਆਪਣੇ ਜੀਵਨੀ ਬਾਰੇ ਗੱਲ ਕਰਾਂਗੇ, ਉਹਨਾਂ ਦੇ ਫੇਮਸ ਵਰਕ ਬਾਰੇ ਗੱਲ ਕਰਾਂਗੇ, ਅਸੀਂ ਫਿਰ ਪੰਜਾਬ ਦੀ ਹਿਸਟਰੀ ਅਤੇ ਕਲਚਰ ਦੀ ਗੱਲ ਕਰਾਂਗੇ, ਫਿਰ ਅਸੀਂ ਪੰਜਾਬੀ ਲੈਂਗੁਏਜ ਦੀ ਗੱਲ ਕਰਾਂਗੇ, ਸਮਝ ਗਏ। ਹਾਂ, ਇੰਡੀਆ ਦੀ ਪੜ੍ਹਾਂਗੇ ਆਪਾਂ, ਵੈਰੀ ਗੁੱਡ ਬੱਚੋ, ਵੈਰੀ ਗੁੱਡ। ਬਸ ਅੱਜ ਅਸਲ 'ਚ ਨਾ ਥੋੜ੍ਹਾ ਜਿਹਾ ਆਪਾਂ ਕਲਾਸ ਹੈਗੀ ਆ ਪਹਿਲੀ, ਸਵਾਲ ਤਾਂ ਬਹੁਤ ਤਿਆਰ ਕੀਤੇ ਪਏ ਆ, ਬੇਫਿਕਰ ਹੋ ਜਾਓ, ਸਵਾਲਾਂ ਦਾ ਤਾਂ ਆਪਾਂ ਲਾ ਦਾਂਗੇ ਢੇਰ। ਬਟ ਤੁਸੀਂ ਕੀ ਕਰਨਾ, ਆਹ ਐਪ ਅਤੇ ਆਪਣੇ ਇਸ ਚੈਨਲ ਨੂੰ ਪਹਿਲੀ ਵਾਰ ਜੇਕਰ ਤੁਸੀਂ ਵਿਜ਼ਿਟ ਕੀਤਾ, ਆਹ ਐਪ ਆਪਣੀ ਜ਼ਰੂਰ ਡਾਊਨਲੋਡ ਕਰਨੀ ਹੈ, ਪਲੇ ਸਟੋਰ 'ਤੇ ਜਾ ਕੇ ਰੁਪਿੰਦਰ ਸਿੱਧੂ ਅਕੈਡਮੀ ਐਪ ਹੈ। ਜੇਕਰ ਤੁਸੀਂ ਫੁੱਲ ਫਲੈਜ ਹੋਰ ਸਾਰੇ ਕੋਰਸ ਦੀ ਤਿਆਰੀ ਕਰਨੀ ਹੈ, ਪੰਜਾਬ GK ਸਾਰੀ ਮੈਂ ਇੱਥੇ ਕਰਵਾ ਦੂੰਗਾ, ਬੇਫਿਕਰ ਹੋ ਜਾਓ, ਉਹਨੂੰ ਲੈ ਕੇ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਹੋਰ ਸਾਰਾ ਕੋਰਸ ਆਪਣਾ ਅਕਸੈਸ ਫੋਲੋ ਕਰਨਾ, ਆਹ ਐਪ ਡਾਊਨਲੋਡ ਕਰਨੀ ਹੈ, ਆਹ ਬਸ ਉੱਥੇ ਆਪਣਾ ਕੋਰਸ ਹੋਊਗਾ, ਰਿਕਾਰਡਡ ਬੈਚ ਹੈ, ਨੰਬਰ 1 ਬੈਚ ਆਫ ਪੰਜਾਬ ਹੈ। ਜੇ ਕਿਸੇ ਬੱਚੇ ਨੇ ਕੋਈ ਇਹਦੇ ਰਿਗਾਰਡਿੰਗ ਇਨਫੋਰਮੇਸ਼ਨ ਲੈਣੀ ਹੈ ਉਹ ਲੈ ਸਕਦਾ ਹੈ, ਜਿਹੜੇ ਬੱਚੇ ਨੇ ਆਪਦਾ ਹੁਣ ਸੈਸ਼ਨ ਨੂੰ ਲੀਵ ਕਰਨਾ ਉਹ ਵੀ ਕਰ ਸਕਦਾ ਹੈ। ਸੈਸ਼ਨ ਨੂੰ ਲੀਵ ਕਰ ਦਿਓ, ਸੈਸ਼ਨ ਕਿਵੇਂ ਲੱਗਿਆ ਇੱਥੇ ਤਾਂ ਕਮੈਂਟ ਕਰਨ ਦੀ ਲੋੜ ਨਹੀਂ, ਜਦੋਂ ਵੀਡੀਓ ਹੋ ਜਾਏ ਕੰਪਲੀਟ ਉਦੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਵੀ ਇਹ ਸੈਸ਼ਨਸ ਕਿਵੇਂ ਲੱਗੇ, ਫਿਰ ਆਪਾਂ ਵਧੀਆ ਤਰੀਕੇ ਨਾਲ ਕੰਟੀਨਿਊ ਰੱਖਾਂਗੇ। ਅਤੇ ਕੱਲ੍ਹ ਦਾ ਸੈਸ਼ਨ ਤੁਹਾਨੂੰ ਲਿੰਕ ਪਹਿਲਾਂ ਮਿਲ ਜਾ ਕਰੂਗਾ, ਹਰ ਇੱਕ ਚੈਨਲ ਨੂੰ ਮਤਲਬ ਹਰ ਇੱਕ ਥਾਂ 'ਤੇ ਇਹਨੂੰ ਕੀ ਹੈ, ਸ਼ੇਅਰ ਕਰ ਦਿਆ ਕਰੋ, ਚਾਹੇ ਟੈਲੀਗ੍ਰਾਮ ਹੈ, ਵਟਸਐਪ ਦਾ ਸਟੇਟਸ ਹੈ, ਕਿਤੇ ਮਰਜ਼ੀ ਸ਼ੇਅਰ ਕਰ ਦਿਆ ਕਰੋ, ਠੀਕ ਹੈ ਨਾ। ਹਾਂ, ਨੰਬਰ 1 ਬੈਚ ਰੀਅਲੀ ਬੱਚੋ ਨੰਬਰ 1 ਹੈ, ਬਿਲਕੁਲ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਹੈ। ਸਨੈਪਚੈਟ ਦੀ ID ਹਲੇ ਇੰਨਾ ਨਹੀਂ ਮੈਨੂੰ ਸਨੈਪਚੈਟ ਚਲਾਉਣੀ ਆਉਂਦੀ, ਹਜੇ ਤਾਂ ਨਵਾਂ ਇੰਨਾ ਹਜੇ ਤਾਂ ਨਵੀਂ ਨਵੀਂ ਚਲਾਉਣ ਲੱਗੇ, ਹਜੇ ਤਾਂ ਲਾਇਸੈਂਸ ਬਣਾਉਣਾ ਉਹਦਾ, ਲਾਇਸੈਂਸ ਲਸੂੰਸ ਬਾਨਾ ਦੇਣਾ, ਫਿਰ ਇਸ ਨੂੰ ਸਮਾਰ ਕੇ ਦੱਸ ਦਾਂਗੇ, ਠੀਕ ਹੈ ਸਰ। ਸਟਵੀਟਸ ਬਣਾਵਾਂਗੇ, ਠੀਕ ਹੈ, ਮੈਨੂੰ ਹਿਸਾਬ ਨਹੀਂ ਹੈਗਾ ਸੀ ਉਹ ਚੀਜ਼ ਦਾ। ਸਰ ਫਲੈਗਸ਼ਿਪ ਕੋਰਸ ਲਿਆ ਹੋਇਆ, ਵੈਰੀ ਗੁੱਡ, ਬਸ ਇਹੀ ਚੀਜ਼ ਹੈ, ਵੱਧ ਤੋਂ ਵੱਧ ਤੁਸੀਂ ਬੱਚਿਆਂ ਨੂੰ ਅਵੇਅਰ ਕਰੋ ਆਪਣੀ ਐਪ ਬਾਰੇ, ਆਪਣੇ ਕੋਰਸਸ ਬਾਰੇ। ਤੁਸੀਂ ਤਾਂ ਆਪ ਬਾਏ ਕੀਤਾ ਹੈ, ਸਭ ਨੂੰ ਹੁਣ ਪਤਾ, ਸਹੀ ਗੱਲ ਹੈ, ਸਾਰੇ ਬੱਚੇ ਆਖੀ ਜਾਂਦੇ ਅਸੀਂ ਤਾਂ ਬਾਏ ਕੀਤਾ ਹੋਇਆ। ਡਾਊਨਲੋਡ ਦੇ ਵਿੱਚੋਂ ਐਪ ਆਪਣੀ ਡਾਊਨਲੋਡ ਨਹੀਂ ਹੁੰਦੀ, ਲੈਪਟੋਪ 'ਤੇ, ਲੈਪਟੋਪ 'ਤੇ ਤੁਸੀਂ ਕਰੋਮ 'ਤੇ ਜਾ ਕੇ ਆ ਲਿੰਕ ਭਰਨਾ, web.classplusapp.com। ਉਦੋਂ ਬਾਅਦ ਤੁਸੀਂ ਇੱਕ ORG ਕੋਡ ਫਿੱਲ ਕਰਨਾ ਹੁੰਦਾ, ORG ਕੋਡ ਆਪਣਾ ਹੈਗਾ 5 ਅੱਖਰ ਦਾ, QUQUL, ਠੀਕ ਹੈ ਨਾ, ਇਹ ਆਪਣਾ ਹੁੰਦਾ। ਨਹੀਂ ਗਲਤੀ ਨਾਲ ਨਹੀਂ, ਮੇਰੇ ਮਾਮੇ ਦਾ ਮੁੰਡਾ ਆਇਆ ਹੋਇਆ ਸੀਗਾ ਅਤੇ ਉਹਨੇ ਕਰਾਈ ਸੀ ਸਨੈਪਚੈਟ। ਚਲੋ ਠੀਕ ਹੈ, ਫਿਰ ਮੈਂ ਸੈਸ਼ਨ ਨੂੰ ਬੱਚੋ ਸਮਾਪਤ ਕਰਦਾ, ਅੱਜ ਆਪਣਾ ਪਹਿਲਾ ਦਿਨ, ਆਪਾਂ ਜ਼ਿਆਦਾ ਨਾਲ ਗੱਲ ਦੁਖਣ ਲੱਗ ਗਏ, ਕਿਉਂਕਿ ਇਹ ਸੈਸ਼ਨ ਆਪਾਂ ਵਧੀਆ ਤਰੀਕੇ ਨਾਲ ਕੰਟੀਨਿਊ ਰੱਖਾਂਗੇ। ਬਟ ਜ਼ਰੂਰ ਕੱਲ੍ਹ ਤੋਂ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਆ ਆਪਣੇ ਚੈਨਲ ਨੂੰ, ਸਾਰਾ ਕੁਛ ਚੱਲੂਗਾ। ਅੱਜ ਮੈਥ ਦੀ ਕਲਾਸ ਵੀ ਹੋਊਗੀ, ਇੰਗਲਿਸ਼ ਦੀ ਕਲਾਸ ਵੀ ਹੁੰਦੀ ਹੈ, ਪੂਰਾ ਟੌਪ ਕਲਾਸ ਕੰਟੈਂਟ ਮਿਲੂਗਾ, ਪੰਜਾਬ ਦਾ ਸਭ ਤੋਂ ਬੈਸਟ ਮਿਲੂਗਾ ਯਾਰ, ਬੇਸ਼ੱਕ ਦੀ। ਕੱਲ੍ਹ ਨੂੰ ਸਟਾਮ ਲਿਆਓ, ਆੜੀ ਸਟਾਮ ਤੋਂ ਲਿਖਾ ਕੇ ਲੈ ਜਾਓ, ਸਿੱਧੀ ਜੀ ਗੱਲ ਹੈ, ਇੱਦੂ ਵੱਡਾ ਮੈਂ ਤੁਹਾਨੂੰ ਪਰੂਫ ਨਹੀਂ ਕੋਈ ਦੇ ਸਕਦਾ। ਹੁਣ ਦੱਸਾਂ ਤੁਹਾਨੂੰ ਮੈਂ ਗੱਲ, ਅਤੇ ਮੈਂ ਹੁਣ ਕਰਦਾ ਫਿਨਿਸ਼, ਅਤੇ ਸੈਸ਼ਨ ਨੂੰ ਜ਼ਰੂਰ ਆਪਣਾ ਕੀ ਕਰਨਾ, ਕਮੈਂਟ ਜ਼ਰੂਰ ਕਰ ਦੇਣਾ, ਕਿਉਂਕਿ ਫਿਰ ਆਪਾਂ ਹਲੇ ਹੌਲੀ ਆਪਾਂ ਇਹਦੀ ਮੋਨੀਟਾਈਜੇਸ਼ਨ ਵਗੈਰਾ ਕਰਵਾਵਾਂਗੇ, ਫਿਰ ਰਿਕਮੈਂਡੇਸ਼ਨ ਆਪਣੀ ਆਟੋਮੈਟਿਕ ਹੀ ਵੱਧ ਜੂਗੀ, ਠੀਕ ਹੈ ਨਾ। ਚਲੋ ਠੀਕ ਹੈ ਬੱਚੋ, ਫਿਰ ਗੁੱਡ ਨਾਈਟ ਹੈ, ਸਵੀਟ ਡ੍ਰੀਮਸ ਹੈ, ਟੇਕ ਕੇਅਰ। ਹਾਂਜੀ ਹਾਂਜੀ, ਮੋਹਿਤ ਜ਼ਰੂਰ, ਮੋਹਿਤ ਨੇ ਕਮੈਂਟ ਡਿਲੀਟ ਕਰਤਾ ਪਰ ਮੈਂ ਪੜ੍ਹ ਲਿਆ। ਸੁਖਵੀਰ, ਵੈਰੀ ਗੁੱਡ ਬੱਚੋ, ਸਾਰੀ ਗ੍ਰੇਡ ਬਣਾਂਗੇ ਆਪਾਂ, ਬੇਫਿਕਰ ਹੋ, ਠੀਕ ਹੈ ਨਾ। ਗੁੱਡ ਨਾਈਟ ਬੱਚੋ, ਗੁੱਡ ਨਾਈਟ, ਗੁੱਡ ਨਾਈਟ।